जस्टिव देख रहे हो तुसीं, मैं केपी सिंह, तुहाडा स्वागत करता हां। भारत बंद का सदा दिता गया, भारत बंद के सदे नूं दावा किया गया कि भरवां हुंगारा मिलिया, कितों हिंसक प्रदर्शनों दीआं खबरां भी आईआं। इस सब के विचाले बहुत सारिया मंगा जिहड़ियां किसान जथेबंदियां दीआं, ट्रेड यूनियनस दीआं, विद्यार्थी जथेबंदियां दीआं, बैंक मुलाजमां दीआं, उह सारियां मंगा एक बार फिर सामने रखियां गईआं। इस सब ते खबरां किन्नियां बनदियां, इस नूं टीवी डिबेट का हिस्सा किन्ना मिलता है, बहुत सारे सवाल इहो जिहे भी होने चाहिए है कि लाजमी, पर भारत बंद का असर कितों तक, यह सवाल असीं पुछांगे। अठ तस्वीरों के आगाज़ करा कि अज डिबेट का, अठ तस्वीर तुम देख रहे हो। भारत बंद का पंजाब समेत देश भर में असर देखने को मिले, मुंबई, हैदराबाद, कोलकाता, चेन्नई, ये देश के वड्डे शहर है, मैट्रो सिटी जिन्हों को कहा जाता, फिरोजपुर, लुधियाना, जलंधर, गुरदासपुर, ये पंजाब के वड्डे शहर है, कोई खेत्रफल दे वजो वड्डा मन्या जाता, तो कोई अपनी सनत के लिए वड्डा मन्या जाता, कोई अपनी खेड सनत लिए वड्डा मन्या जाता। इस तरीके ये सारे वड्डे शहर आ जिन्हां वड्डे शहरां दे विच असर देखने को मिले, रेल आवाजाई, बसा वो ठप रही, बैंकों के कामकाज है, सारिया बैंकों के नहीं, कुछ बैंकों के जिन्होंने इन्होंने इस हमायत की है उन्हों का कामकाज ठप रहा, तो लोगों को मुश्किल आई हैं क्योंकि लोगों के राह भी रोके है, रेल गड्डिया रोकिया की है, बहुत सारे सवाल यहोजे है कि इन रोकों के नाल जिहड़ियां केंद्र सरकार दी नीतियां हैगियां उन्हां ते कोई असर होगा, केंद्र सरकार ते कोई असर होगा, यह सवाल अपने आप विच वड्डा हैगा। वड्डा सवाल इक्को पुछा जाएगा, वड्डा सवाल यह पुछा जाएगा इस डिबेट के विच, केंद्र सरकार दीआं मारू नीतियां दे विरोध च भारत बंद दे सदे की चेतावनी की है। इस सवाल ते असीं बहस करांगे, पैनल साडा मौजूद हैगा, तुहाडा तारफ करा दईए, डॉक्टर पहला गर्ग एक्टिविस्ट ने, गर्ग साहब तुहाडा बहुत स्वागत है। अक्सर ये मुलाजमान दीआं, किसानां दीआं, पेंडू खेत मजदूरां दीआं मंगां चकते रहिंदे आ, ते अज इसे करके नाल सद्दिया, डॉक्टर गर्ग तुहाडा बहुत स्वागत है। कमलजीत सिंह CPIML दे बुला रहे आ, कमलजीत सिंह हरी खब्बे पक्खी जिहड़ा जिहड़ी ट्रेड यूनियन दे हमायती है कि है, इस करके नाल सद्दिया कि खब्बे पक्खी जिहड़ा विरोध है उस दे नाल देश विच की राइट होवेगा, इन्हां तों सवाल पुछांगे लाजमी। कमलजीत सिंह तुहाडा बहुत स्वागत है। हरजीत सिंह गरेवा भारतीय जनता पार्टी बुला रहे, गरेवा साहब तो सारे सवाल होणगे, केंद्र सरकार दीआं किहड़ियां नीतियां नूं मारू दस्सिया जांदा ते केंद्र सरकार उन्हां नीतियां नूं मारू मंनदी क्यों नहीं हैगी, सवाल इह गरेवा साहब तों होणगे जरूर। गरेवा साहब तुहाडा बहुत स्वागत है। हरदीप सिंह किंगरा कांग्रेस दे बुला रहे आ, हरदीप सिंह किंगरा हर तों समझण दी कोशिश करांगे कि इस बंद के सदे विच कांग्रेस जिहड़ी उह सपोर्ट किस तरीके नाल करदी रही है, ते सपोर्ट कांग्रेस दी सपोर्ट दे नाल इस विरोध प्रदर्शन का जिहड़ा नतीजा की निकलेगा। किंगरा साहब तुहाडा बहुत स्वागत है। सब तो पहला सवाल कमल जी तुहानूं पुछना चाहूँगा, पर नहीं कमल जी तुसीं तां सवाल पुछ ही जांदे हो, गरेवाल साहब सवाल तुहाडे तों पुछा जा रहा है। गरेवाल साहब, इन्हां दा विरोध आ जिहड़ा उह कुछ हिस्सों तक सीमित है, इस विरोध नूं ही भारत बंद तां ना मन्नीए कि मन लईए? देखो पहली गल तां केवी जी मैं इह कहूँगा, इह डेमोक्रेसी है, इहदे च समाज दे हर वर्ग नूं शांतमई तरीके नाल प्रोटेस्ट करन दा अधिकार आ, ते जे उन्हां नूं लगता होवे कि उन्हां नाल कोई नाइंसाफी हो रही है, और सरकार दा इह काम हुंदा कि जो लगे कि जायज़ गल्लां कह रहे आ उन्हां दीआं प्रॉब्लम्स नूं भी एड्रैस करना हुंदा। डेमोक्रेसी दे अंदर कोई लोक मारू नीतियां नहीं, तां वेलफेयर स्टेट आ, डेमोक्रेटिक स्टेट आ, ते इस करके इहदे च कोई इस तरह की गल नहीं है। बाकी CPIML होया जां कोई बाकी लोग ने, असीं उन्हां दीआं वैसे विचारां नाल सहमत नहीं हैगे, पर जे उह भी कोई जेन्युइन गल कहणगे ਤਾਂ ਸਾਡੀ ਪਾਰਟੀ ਸਪੈਸ਼ਲੀ NDA ਜਿਹੜੀ ਆ ਉਹ ਉਸ ਨੂੰ ਸਨਮਾਨਜਨਕ ਤਰੀਕੇ ਨਾਲ ਜਨਤਾ ਨਾਲ ਵਿਵਹਾਰ ਕਰੇ। ਤੁਸੀਂ ਇਹਨਾਂ ਦੀਆਂ ਮੰਗਾਂ ਨੂੰ ਜੈਨੂਨ ਮੰਨਦੇ ਹੋ ਜਾਂ ਨਹੀਂ? ਅਜੇ ਤਾਂ ਇਸ 'ਤੇ ਵਿਚਾਰ ਹੋਏਗਾ, ਲੈ ਕੇ ਆਏ ਆ, ਇਹ ਮੰਗਾਂ ਅੱਜ ਦੀਆਂ ਤਾਂ ਹੈ ਨਹੀਂ ਗਰੇਵਾਲ ਸਾਹਿਬ, ਲੇਬਰ ਲਾਅ ਦੀ ਗੱਲ ਅੱਜ ਤਾਂ ਉੱਠੀ ਨਹੀਂ ਗਈ, ਕਿਰਤੀ ਕਾਮਿਆਂ ਦੀ ਗੱਲ ਅੱਜ ਤਾਂ ਉੱਠੀ ਨਹੀਂ, ਬੈਂਕ ਮੁਲਾਜ਼ਮਾਂ ਦੀ ਗੱਲ ਅੱਜ ਤਾਂ ਉੱਠੀ ਨਹੀਂ, ਬੈਂਕਾਂ ਦੇ ਰਲੇਵੇਂ ਦੀ ਗੱਲ ਅੱਜ ਤਾਂ ਉੱਠੀ ਨਹੀਂ, ਆਰਥਿਕ ਨੀਤੀਆਂ ਦੀ ਗੱਲ ਅੱਜ ਤਾਂ ਉੱਠੀ ਨਹੀਂ, ਪੁਰਾਣੀਆਂ ਗੱਲਾਂ। ਇਸ ਤਰ੍ਹਾਂ ਕੁਛ ਅਦਾਰੇ ਐਸੇ ਆ ਜੋ ਨਿੱਜੀਕਰਨ ਦੀ ਵੀ ਗੱਲ ਕਰਦੇ ਆ, ਜਿਹੜੇ ਘਾਟੇ ਜਾ ਰਹੇ ਆ, ਸਰਕਾਰਾਂ ਘਾਟੇ ਦਾ ਕੰਮ ਕਿੱਦਾਂ ਕਰਨਗੀਆਂ ਕਿ ਜਦੋਂ ਉਹ ਲੋਕਾਂ ਦੀ ਵੈਲਫੇਅਰ ਕਰਨੀ ਆ, ਉਹਨਾਂ ਦੀ ਡਿਵੈਲਪਮੈਂਟ 'ਤੇ ਪੈਸੇ ਖਰਚ ਕਰਨੇ ਆ, ਉਹ ਘਾਟਾ ਪੂਰਾ ਕਰਨ 'ਚ ਕਰਦੇ ਰਹਿਣ, ਉਹ ਵੀ ਨਹੀਂ ਹੋ ਸਕਦਾ। ਅਤੇ ਕਾਮਿਆਂ ਨੂੰ ਵੀ, ਕਿਰਤੀ ਕਾਮਿਆਂ ਨੂੰ ਵੀ, ਬਾਕੀ ਲੋਕਾਂ ਨੂੰ ਵੀ, ਮੁਲਾਜ਼ਮ ਜਥੇਬੰਦੀਆਂ ਨੂੰ ਵੀ ਸਿੰਸੀਅਰਟੀ ਨਾਲ ਆਪਣੇ ਆਪਣੇ ਵਿਭਾਗ ਦੇ ਕੰਮ ਕਰਨੇ ਪੈਣਗੇ। ਪ੍ਰਾਈਵੇਟ ਅਦਾਰੇ ਕਿਸ ਤਰ੍ਹਾਂ ਪ੍ਰੋਫਿਟ ਮੇਕਿੰਗ ਨੇ, ਅਤੇ ਸਰਕਾਰੀ ਅਦਾਰੇ ਕਿਸ ਤਰ੍ਹਾਂ ਘਾਟੇ ਜਾਂਦੇ ਆ, ਕਿਉਂਕਿ ਸਰਕਾਰ ਚਾਹੁੰਦੀ ਹੈ ਪ੍ਰਾਈਵੇਟ ਅਦਾਰੇ ਪ੍ਰੋਫਿਟ ਮੇਕਿੰਗ। ਸਰਕਾਰ ਅੱਜ ਸਰਕਾਰ ਚਾਹੁਣ ਲੱਗ ਗਈ ਤਾਂ ਕਦੋਂ ਦਾ? ਜਦੋਂ ਸਰਕਾਰ ਇਹ ਕਹਿ ਰਹੇ ਕਿ ਏਅਰ ਇੰਡੀਆ ਨੂੰ ਨਿੱਜੀਕਰਨ ਕਰਨ ਨਾਲ ਹੀ ਫਾਇਦਾ ਹੋਵੇਗਾ, ਤਾਂ ਫਿਰ ਕਿੱਥੇ ਖੜਾਂਗੇ ਅਸੀਂ? ਗੱਲ ਤਾਂ ਸੁਣ, ਇਹ ਨੀਤੀਆਂ ਉਸ ਵੇਲੇ ਤੋਂ ਚੱਲ ਰਹੀਆਂ ਜਦੋਂ ਨਰਸਿਮਹਾ ਰਾਓ ਦੀ ਸਰਕਾਰ ਆਈ ਸੀ, ਅਤੇ ਜਦੋਂ UPA ਦੇ ਟਾਈਮ ਵੀ ਚੱਲਦੀਆਂ ਰਹੀਆਂ, ਅੱਗੇ ਵੀ ਚੱਲਦੀਆਂ ਨੇ, ਕੋਈ ਸਾਡੀ ਸਰਕਾਰ ਨੇ ਤੁਸੀਂ ਉਸ ਨੀਤੀਆਂ 'ਤੇ ਪਹਿਰਾ ਦੇ ਰਹੇ ਹੋ? ਅਸੀਂ ਪਹਿਰਾ ਨਹੀਂ ਦੇ ਰਹੇ, ਉਹਨਾਂ ਨੀਤੀਆਂ ਨੂੰ ਅੱਗੇ ਵਧਾ ਰਹੇ ਹੋ? ਨੀਤੀਆਂ ਬਦਲਣ ਨੂੰ ਵੀ ਬਹੁਤ ਸਮਾਂ ਲੱਗਦਾ ਜੀ, ਕੋਈ ਆਸਾਨੀ ਨਾਲ ਥੋੜ੍ਹਾ ਹੁੰਦਾ। ਕਮਲਜੀਤ ਸਿੰਘ, ਸਾਡਾ ਦੇਖੋ ਇਹਦੇ 'ਤੇ ਸਾਫ਼ ਸਾਫ਼ ਕਹਿਣਾ ਹੈਗਾ ਕਿ ਇਹ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਅੱਜ ਪੂਰੇ ਦੇਸ਼ ਦਾ
ਕਰੋੜਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਵਰਕਰਸ ਇੰਪਲੋਈਜ਼ ਸਾਰੇ ਸੜਕ ਦੇ ਉੱਤੇ ਉਤਰੇ ਨੇ। ਇਹ ਮੰਗਾਂ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਨੇ, ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਪਤਾ, 3 ਮਹੀਨੇ ਪਹਿਲਾਂ ਹੜਤਾਲ ਦੀ ਪਲੈਨਿੰਗ ਹੋ ਚੁੱਕੀ ਹੈ। ਉਦੋਂ ਤੋਂ ਲਗਾਤਾਰ ਵਰਕਰ ਇਹ ਉਠਾ ਰਿਹਾ ਕਿ ਲੇਬਰ ਕੋਡ ਜਿਹੜੇ ਨੇ ਜਿਸ ਤਰੀਕੇ ਨਾਲ ਕੰਸੋਲੀਡੇਟ ਕਰਕੇ ਜਿਹੜੇ ਪੁਰਾਣਾ ਲੇਬਰ ਲਾਅ ਖਤਮ ਕੀਤਾ ਗਿਆ ਸਾਨੂੰ ਨਹੀਂ ਮਨਜ਼ੂਰ, ਉਹਦੀ ਵਜ੍ਹਾ ਹੈ। ਉਹਦੀ ਵਜ੍ਹਾ ਇਹ ਆ ਕਿ ਸਾਡੇ ਕੋਲ ਇੱਕ ਮਿਨੀਮਮ ਸਿਕਿਉਰਿਟੀ ਹੁੰਦੀ ਸੀਗੀ ਕਿ ਅਸੀਂ ਆਪਣੇ ਵੇਜਿਸ ਜਿਹੜੇ ਨੇ ਉਹ ਸਮੇਂ ਨਾਲ ਹਾਸਲ ਕਰ ਸਕਦੇ ਹਾਂ, ਅਸੀਂ ਆਪਣੇ ਵੇਜਿਸ ਜੇ ਨਹੀਂ ਮਿਲਦੇ ਜਾਂ ਕੋਈ ਹੱਕ ਨਹੀਂ ਮਿਲਦੇ ਉਹਦੇ ਵਾਸਤੇ ਯੂਨੀਅਨਾਈਜ਼ ਹੋ ਸਕਦੇ ਹਾਂ। ਇਹਨਾਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਹੋਰ ਜ਼ਿਆਦਾ ਪ੍ਰੈਸ਼ਰ ਜਿਹੜਾ ਉਹ ਸ਼ਿਕੰਜਾ ਕੱਸ ਦਿੱਤਾ ਹੈ ਵੀ ਤੁਸੀਂ 300 ਤੋਂ ਥੱਲੇ ਗਿਣ, ਜੇ 300 ਤੱਕ ਇੰਪਲੋਈਜ਼ ਵਾਲਾ ਕੋਈ ਅਦਾਰਾ ਹੈਗਾ ਉਹ ਕਦੇ ਮਰਜ਼ੀ ਰਿਟਰੈਂਚਮੈਂਟ ਕਰ ਸਕਦਾ, ਕਦੇ ਮਰਜ਼ੀ ਕਲੋਜ਼ਰ ਡਿਕਲੇਅਰ ਕਰ ਸਕਦਾ, ਉਹਨੂੰ ਸਰਕਾਰ ਦੀ ਪਰਮਿਸ਼ਨ ਲੈਣ ਦੀ ਕੋਈ ਲੋੜ ਨਹੀਂ। ਜਿਹਦਾ ਮਤਲਬ ਕੀ ਹੁੰਦਾ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਕੱਲ੍ਹ ਕੀ ਕੀਤਾ ਜਾਂਦਾ, ਲੇਬਰ ਦੀ ਸ਼ਿਫਟਿੰਗ ਕੀਤੀ ਜਾਂਦੀ ਹੈ। ਪੁਰਾਣੇ ਵਰਕਰ ਕੱਢ ਦਿੱਤੇ ਜਾਂਦੇ ਨੇ, ਨਵੇਂ ਵਰਕਰ ਰੱਖ ਲਿੱਤੇ ਜਾਂਦੇ ਨੇ ਸਸਤੇ ਭਾਅ ਦੇ ਉੱਤੇ, ਉਹ ਕਰਨ ਵਾਸਤੇ ਉਹ ਕਈ ਵਾਰ ਆਪਣਾ ਨਾਮ ਤੱਕ ਚੇਂਜ ਕਰਦੇ ਨੇ ਅਦਾਰੇ। ਸੋ ਇਹੋ ਜਿਹੀਆਂ ਚੀਜ਼ਾਂ ਦਾ ਵਾਸਤੇ ਰਸਤਾ ਜਿਹੜਾ ਹੈਗਾ ਖੁੱਲ੍ਹਾ ਦਿੱਤਾ ਹੈ। ਦੂਜੇ ਪਾਸੇ ਵਰਕਰ ਕੋਲ ਇੱਕੋ ਇੱਕ ਢਾਲ ਹੁੰਦੀ ਹੈ ਕਿ ਉਹ ਇਕੱਠੇ ਹੋ ਕੇ ਯੂਨੀਅਨ ਬਣਾ ਸਕਦੇ ਨੇ, ਉਹਨੂੰ ਇਹਨਾਂ ਨੇ ਬਹੁਤ ਜ਼ਿਆਦਾ ਔਖਾ ਕਰ ਦਿੱਤਾ ਨਵੇਂ ਲੇਬਰ ਕੋਡ ਦੇ ਵਿੱਚ। ਸੋ ਇਸ ਤਰੀਕੇ ਨਾਲ ਕੀ ਹੈ, ਇੱਕ ਪਾਸੇ ਇੰਡਸਟਰੀਅਲਿਸਟਾਂ ਨੂੰ ਖੁੱਲ੍ਹੀ ਛੁੱਟੀ ਅਤੇ ਦੂਜੇ ਪਾਸੇ ਵਰਕਰਸ ਦੇ ਜਿਹੜੇ ਹੱਥ ਨੇ ਉਹ ਬੰਨ ਦਿੱਤੇ ਜਾ ਰਹੇ ਨੇ, ਯਾਨੀ ਕਿ ਦੱਬੇ ਹੋਏ ਨੂੰ ਹੋਰ ਦੱਬਣਾ, ਦੱਬੇ ਹੋਏ ਨੂੰ ਹੋਰ ਜਣਾ ਬੰਨ ਦੇਣਾ। ਮਤਲਬ ਤੂੰ ਕੁੱਟ ਵੀ ਖਾ ਰਿਹਾ, ਤੂੰ ਹੱਥ ਬਧਾ ਕੇ ਕੁੱਟ ਖਾ, ਜੋ ਦੱਬੇ ਹੋਏ ਦੀ ਹਾਲਤ ਇਹ ਬਣਾ ਦਿੱਤੀ। ਅਤੇ ਦੂਜੇ ਪਾਸੇ ਜਿਹੜਾ ਇਕਨੋਮਿਕ ਕ੍ਰਾਈਸਿਸ ਹੈ ਉਹ ਇੰਨਾ ਜ਼ਿਆਦਾ ਸਵੇਅਰ ਹੋ ਗਿਆ ਜਿਹਦੇ ਕਰਕੇ ਅੱਜ ਵਰਕਰ ਦੀ ਜਿਹੜੀ ਇਮੀਡੀਏਟ ਮਾਰ ਪੈ ਰਹੀ ਹੈ ਉਹ ਹੈ ਮਹਿੰਗਾਈ। ਵਰਕਰ ਦਾ ਘਰ ਦੀ ਕਿਚਨ ਚਲਾਉਣੀ ਔਖੀ ਹੋਈ ਪਈ ਹੈ, ਇਸ ਕਰਕੇ ਐਡੀ ਕਰੋੜਾਂ ਦੀ ਗਿਣਤੀ 'ਚ ਹੋ ਸਕਦਾ ਸਾਰੇ ਵਰਕਰ ਲੇਬਰ ਲਾਅ ਨੂੰ ਇਸ ਤਰੀਕੇ ਨਾਲ ਹਾਲੇ ਨਾ ਸਮਝਦੇ ਹੋਣ, ਇਹਦੇ ਅਸਰ ਹਾਲੇ ਸਾਹਮਣੇ ਆਉਣਗੇ। ਲੇਬਰ ਕੋਡ ਹਾਲੇ ਹੁਣ ਇਹਨਾਂ ਨੇ ਬਣਾਇਆ, ਲਾਗੂ ਹੋਊਗਾ, ਉਹਦਾ ਅਸਰ ਹਾਲੇ ਸਾਹਮਣੇ ਆਊਗਾ। ਲੇਕਿਨ ਅੱਜ ਜੋ ਇਮੀਡੀਏਟਲੀ ਵਰਕਰ ਨੂੰ ਪਤਾ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਸਰਕਾਰ ਦੀ ਓਵਰਆਲ ਪਾਲਿਸੀ ਦੀ ਡਾਇਰੈਕਸ਼ਨ ਜਿਹੜੀ ਹੈਗੀ ਹੈ ਉਹ ਤਕੜੇ ਲੋਕਾਂ ਵੱਲ ਨੂੰ ਹੈ। ਸੋ ਵਰਕਰ ਇਸ ਕਰਕੇ ਬਾਹਰ ਨਿਕਲੇ। ਕੋਮਲ ਜੀ ਤੇ ਇੱਕ ਸਵਾਲ ਮੈਂ ਤੁਹਾਡੇ ਤੋਂ ਵੀ ਲੈਣਾ ਚਾਹੁੰਦਾ, ਲੇਬਰ ਲਾਅ ਦੀ ਗੱਲ ਸਾਡਾ ਮੀਡੀਆ ਵੀ ਕਿਉਂ ਨਹੀਂ ਕਰਦਾ ਪਿਆ? ਇਹ ਸਵਾਲ ਤਾਂ ਬਿਹਤਰ ਹੈ ਮੀਡੀਆ ਦੇਵੇ, ਪਰ ਜਿੱਥੇ ਤੱਕ ਮੈਨੂੰ ਲੱਗਦਾ ਕਿ ਲੇਬਰ ਲਾਅ ਨੂੰ ਬੜੇ ਲੰਬੇ ਸਮੇਂ ਤੋਂ ਡੈਮੋਨਾਈਜ਼ ਕਰ ਦਿੱਤਾ ਗਿਆ। ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਗਿਆ ਕਿ ਲੇਬਰ ਲਾਅ ਦਾ ਮਤਲਬ ਹੈ ਕਿ ਟ੍ਰੇਡ ਯੂਨੀਅਨ ਸਟ੍ਰਾਈਕਸ ਹੋਣਗੀਆਂ। ਟ੍ਰੇਡ ਯੂਨੀਅਨ ਸਟ੍ਰਾਈਕਸ ਜਿਹੜੀ ਆ ਉਹ ਇੰਡਸਟਰੀ ਦੀਆਂ ਕੋਈ ਵਿਰੋਧੀ ਚੀਜ਼ ਹੈ। ਸੋ ਇੰਡਸਟਰੀ ਨੂੰ ਪੀਸਫੁਲੀ ਕੰਮ ਕਰਨ ਦੇਣ ਵਾਸਤੇ ਜ਼ਰੂਰੀ ਹੈ ਕਿ ਲੇਬਰ ਲਾਅ ਨੂੰ ਬਹੁਤ ਜ਼ਿਆਦਾ ਨੱਪ ਦਿਓ। ਇਹ ਕੋਸ਼ਿਸ਼ ਜਿਹੜੀ ਹੈ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਠੀਕ ਇਹੀ ਕਾਰਨ ਹੈ ਕਿ ਲੇਬਰ ਲਾਅ ਦੇ ਉੱਤੇ ਕੋਈ ਵੀ ਗੱਲਬਾਤ, ਜੈਨੂਇਨ ਗੱਲਬਾਤ ਜਿਹੜੀ ਹੈਗੀ ਉਹ ਹੋ ਹੀ ਨਹੀਂ ਰਹੀ। ਗਰਗ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਮੀਡੀਆ ਇਸ ਲੇਬਰ ਲਾਅ 'ਤੇ ਗੱਲਬਾਤ ਕਿਉਂ ਨਹੀਂ ਕਰਨਾ ਚਾਹ ਰਿਹਾ? ਮੈਂ ਆਪਦੇ ਭਾਈਚਾਰੇ 'ਤੇ ਵੀ ਸਵਾਲ ਪੁੱਛ ਰਿਹਾ। ਦੇਖੋ, ਮੈਂ ਜਿਹੜਾ ਮੀਡੀਆ ਦਾ ਸਵਾਲ ਹੈ ਨਾ, ਮੀਡੀਆ ਕਦ ਸਵਾਲ ਕਰਦਾ ਹੈ? ਮੀਡੀਆ ਸਵਾਲ ਕਰਦਾ ਹੈ ਜਦ ਕਿਤੇ ਨਾ ਕਿਤੇ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਜਾਂ ਉਹ ਕਿਸੇ ਨਾਲ ਜੁੜਿਆ ਹੁੰਦਾ ਹੈ। ਜਿਹੜਾ ਜੁੜਿਆ ਹੋਇਆ ਤਾਂ ਸਰਕਾਰ ਨਾਲ ਜੁੜਿਆ ਹੋਇਆ, ਸਿਰਫ ਸਰਕਾਰ ਦੀ ਗੱਲ ਤਾਂ ਰੋਜ਼ ਹੀ ਕਰਦਾ। ਅਤੇ ਜੇ ਜਿਹੜਾ ਮੀਡੀਆ ਨਹੀਂ ਜੁੜਿਆ ਹੋਇਆ, ਜਿਹੜਾ ਇੰਡੀਪੈਂਡੈਂਟ ਗੱਲ ਕਰਦਾ, ਉਹਦੇ ਵਾਸਤੇ ਉਦੋਂ ਆਉਂਦਾ ਜਦ ਲੋਕਾਂ ਦੇ ਵਿੱਚ ਕੋਈ ਨਾ ਕੋਈ, ਵੈਸੇ ਮੀਡੀਆ ਦਾ ਤਾਂ ਕੰਮ ਹੀ ਇਹ ਹੁੰਦਾ ਵੀ ਜੋ ਲੋਕਾਂ 'ਚ ਇਸ਼ੂ ਆ ਰਿਹਾ ਉਹਨੂੰ ਚੁੱਕੇ। ਜੇ ਸਰਕਾਰ ਵੱਲੋਂ ਇਹ ਨਾ ਤਾਂ ਸਰਕਾਰ ਵੱਲੋਂ ਚੁੱਪ ਚੁੱਪੇ ਪਾਸ ਜਿਹਾ ਹੋ ਗਿਆ, ਇਹਦਾ ਕਿਸੇ ਨੂੰ ਪਤਾ ਨਹੀਂ ਲੱਗਾ। ਜਿਵੇਂ ਆਹ ਟਰਾਂਸਪੋਰਟ ਐਕਟ ਵੀ ਪਾਸ ਹੋਇਆ, ਉਹਦੇ ਉੱਤੇ ਵੀ ਕੋਈ ਬਹੁਤੀ ਗੱਲ ਨਹੀਂ ਹੋਈ। ਉਹ ਜਦ ਜੁਰਮਾਨੇ ਵੀ 3,000, 2,000, 5,000 ਹੋਣ ਲੱਗੇ, ਕੋਈ ਕਹਿੰਦਾ ਮੈਂ ਸਕੂਟੀ ਛੱਡ ਜਾਣੀ ਆ, ਉਦੋਂ ਪਤਾ ਲੱਗਿਆ ਵੀ ਅੱਛਾ ਇਹ ਤਾਂ ਐਂ ਹੋ ਗਿਆ, ਇਹ ਗਡਕਰੀ ਸਾਹਿਬ ਨੇ ਪਾਸ ਹੀ ਕਰਿਆ, ਅਕਾਲੀ ਹੋ ਵੀ ਲਾਇਸੈਂਸ ਰੀਨਿਊ ਦਾ ਕੀ ਹੋ ਗਿਆ। ਸੋ ਇਹ ਲੇਬਰ ਲਾਅ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ। ਦੇਖੋ ਤੁਸੀਂ, 300 ਵਾਲਾ ਅਦਾਰਾ ਜੋ ਕਮਲਜੀਤ ਨੇ ਕਿਹਾ, ਉਹ ਬਿਨਾਂ ਸਰਕਾਰ ਦੀ ਮਨਜ਼ੂਰੀ ਦੇ ਅਦਾਰਾ ਬੰਦ ਕਰਕੇ ਭੱਜ ਸਕਦਾ ਹੈ? ਤੁਸੀਂ 300 ਬੰਦੇ ਨੂੰ ਬਿਨਾਂ ਕਿਸੇ ਕਾਰਨ ਦੱਸੇ, ਬਿਨਾਂ ਕੋਈ ਉਹ ਕਰੇ, ਅਦਾਰਾ ਬੰਦ ਕਰਕੇ ਤੁਰ ਜਾਓ ਅਤੇ ਉਹਨਾਂ ਨੂੰ ਬੇਰੁਜ਼ਗਾਰ, ਯਾਨੀ ਕਿ ਜਿਹੜਾ ਜਿਹੜਾ ਰੁਜ਼ਗਾਰ ਜਿਹਨੂੰ ਮਿਲਿਆ ਹੋਇਆ ਮਾੜਾ ਮੋਟਾ, ਇਹਦਾ ਮਤਲਬ ਉਹਨੂੰ ਇਨਸਿਕਿਓਰ ਹੈ, ਉਹ ਇਨਸਿਕਿਉਰਟੀ ਦੇ ਦਿੱਤੀ ਗਈ। ਨਾ, ਹਾਂ ਮੈਂ ਹੋਰ ਦੱਸਦਾ, ਜ਼ਮੀਨ ਲੈ ਲਈ ਤੁਸੀਂ ਇੰਡਸਟਰੀ ਵਾਸਤੇ, ਤੁਸੀਂ ਉਹਨੂੰ ਕਰਜ਼ਾ ਲੈ ਲਿਆ ਬੈਂਕ ਤੋਂ, ਤੁਸੀਂ ਉਹਨੂੰ ਕਰਤਾ ਫੇਰ ਆਪ ਹੀ, ਉਹਦੇ ਵਿੱਚ ਉਹਨਾਂ ਇਨਵੈਸਟ ਵੀ ਨਹੀਂ ਕਰਿਆ, ਅਤੇ ਮੁੜ ਕੇ ਬੰਦ ਕਰਕੇ ਜਾ ਕੇ ਨਾਲੇ ਉਹਨੂੰ ਕਮਰਸ਼ੀਅਲ ਤੌਰ 'ਤੇ ਪੈਸੇ ਪੂਸੇ ਦੇ ਕੇ ਬਦਲ ਕਰਕੇ ਉਹਨੂੰ ਕਮਰਸ਼ੀਅਲ ਬਣਾ ਕੇ ਲੈਣ ਵੇਚ ਜਾਓ, ਅਤੇ ਨਾਲੇ ਤਾਂ ਤੁਹਾਨੂੰ ਪੈਸਾ ਉੱਧਰੋਂ ਬਣ ਗਿਆ। ਵਰਕਰਾਂ ਨੂੰ ਤੁਸੀਂ ਕੱਢ ਦਿਓ, ਵਰਕਰ ਨੂੰ ਜਿੱਥੇ ਪਹਿਲਾਂ ਹੁੰਦਾ ਸੀ ਵੀ ਜਿੰਨੇ ਚਿਰ ਮਰਜ਼ੀ ਬਾਅਦ ਵਾ ਉਹ ਕੇਸ ਪਾ ਦੇ ਕਿ ਜੀ ਮੈਨੂੰ ਨਜਾਇਜ਼ ਕੱਢਿਆ ਗਿਆ, ਅਦਾਰਾ ਨਜਾਇਜ਼ ਬੰਦ ਹੋਇਆ, ਹੁਣ ਉਹ 'ਤੇ ਲਿਮਿਟ ਲਾਤੀ ਵੀ ਤੂੰ ਸਿਰਫ 3 ਮਹੀਨਿਆਂ ਦੇ ਅੰਦਰ ਅੰਦਰ ਕਰਨਾ ਇਹ। ਇਸ ਤਰ੍ਹਾਂ ਹੀ ਕੱਚੇ ਮੁਲਾਜ਼ਮ ਰੱਖਣ ਦਾ ਵੀ ਤੁਸੀਂ ਇੰਨੇ, ਇਸ ਤਰ੍ਹਾਂ ਹੀ ਵੀ ਉਹਦੇ 'ਤੇ ਕੰਟਰੈਕਟ ਲਾਅ ਵੀ ਲਾਗੂ ਨਹੀਂ ਹੋਏਗਾ, ਕੰਟਰੈਕਟ ਲਾਅ ਵੀ ਨਹੀਂ ਲਾਗੂ ਹੋਏਗਾ। ਸੋ ਇਸ ਕਰਕੇ ਇਹ ਜਿਹੜੇ ਬਦਲਾਅ ਨੇ ਟ੍ਰੇਡ ਯੂਨੀਅਨ 'ਚ, ਅੱਜ ਜ਼ਮਾਨਾ ਤਾਂ ਕਿਸੇ ਪਾਸੇ ਨੂੰ ਜਾਣਾ ਸੀ ਕਿ ਅਸੀਂ ਜਿੱਥੇ ਲੋਕਾਂ ਤੋਂ ਕੰਮ, ਮੈਂ ਇਹ ਨਹੀਂ ਕਹਿੰਦਾ ਵੀ ਲੋਕ ਕੰਮ ਨਾ ਕਰਨ, ਵੈਸੇ ਮਜ਼ਦੂਰ ਵਰਗ ਤਾਂ ਕੰਮ ਕਰਦਾ ਹੀ ਹੈ, ਮਜ਼ਦੂਰ ਵਰਗ ਦੀ ਹਿੰਮਤ ਨਹੀਂ ਪੈ ਸਕਦੀ, ਸਰਕਾਰੀ ਮੁਲਾਜ਼ਮ ਦਾ ਤਾਂ ਜੇ ਮਤਭੇਦ ਹੋ ਸਕਦੇ ਨੇ ਮਾੜੇ ਮੋਟੇ ਕਦੇ, ਪਰ ਮਜ਼ਦੂਰ ਨੂੰ ਤਾਂ ਕਾਰਖਾਨੇ ਚੱਲਦੇ ਨਹੀਂ ਮਜ਼ਦੂਰ ਦੇ ਕੰਮ ਤੋਂ ਬਿਨਾਂ। ਇੱਕ ਲਾਈਨ ਦੱਸ। ਸੋ ਇਸ ਕਰਕੇ ਅੱਜ ਮਜ਼ਦੂਰ ਦੀ ਜਿਹੜੀ ਸਿੱਖ
ਤੇ ਤੁਸੀਂ ਇਹਨਾਂ ਨੂੰ ਸਪੋਰਟ ਕਰਦੇ ਪਏ ਹੋ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਵਧਾਈ ਦਿੰਦਾ ਕਿ ਪਹਿਲੀ ਵਾਰੀ ਭਾਰਤ ਦੇ ਵਿੱਚ ਬੜੇ ਬੰਦ ਹੋਏ ਹੈ, ਪਹਿਲੀ ਵਾਰੀ ਭਾਰਤ ਦੇ ਵਿੱਚ ਹਰ ਆਰਥਿਕ ਵਰਗ ਨੇ ਇਸ ਬੰਦ ਦੇ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਹੈ, ਉਹਨਾਂ ਦੀ ਪੋਲੀਟੀਕਲ ਐਫੀਲੀਏਸ਼ਨ ਕੋਈ ਵੀ ਹੋਵੇ, ਜਿਨ੍ਹਾਂ ਦੇ ਵਿੱਚ ਜ਼ਮੀਨੇ ਅਤੇ ਬੇਜ਼ਮੀਨੇ ਕਿਸਾਨ ਦੋਨੇ ਹੈ, ਜਿਨ੍ਹਾਂ ਦੇ ਵਿੱਚ ਟ੍ਰੇਡ ਯੂਨੀਅਨਸ ਵੀ ਹੈ, ਔਰ ਜਿਨ੍ਹਾਂ ਦੇ ਵਿੱਚ ਤੁਹਾਡੀਆਂ ਇਹ ਬੈਂਕ ਦੀਆਂ ਜਥੇਬੰਦੀਆਂ ਵੀ ਹੈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਵਿਦਿਆਰਥੀ ਜਥੇਬੰਦੀਆਂ ਨੇ ਵੀ ਐਤਕੀ ਹਿੱਸਾ ਲਿਆ ਹੈ। ਔਰ ਜਦੋਂ ਇੰਨੀਆਂ ਜਥੇਬੰਦੀਆਂ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਇਹਨਾਂ ਨੂੰ ਇੱਕ ਆਗਾਹ ਵੀ ਕਰਦਾ ਕਿ ਡੈਮੋਕ੍ਰੇਸੀ ਹੈ ਇਹ ਬੰਦਾਂ ਦੇ ਨਾਲ ਸਰਕਾਰਾਂ ਨਹੀਂ ਬਦਲਦੀਆਂ, ਸਰਕਾਰਾਂ ਤਾਂ ਵੋਟਾਂ ਨਾਲ ਬਦਲਦੀਆਂ, ਇਹ ਬੰਦ ਨੂੰ ਕਿਸੇ ਤਰੀਕੇ ਨਾਲ ਵੋਟਾਂ 'ਚ ਕਨਵਰਟ ਕਰੋ। ਜੇ ਕੋਈ ਸਰਕਾਰ ਮਾੜੀ ਹੈ ਤਾਂ ਉਹ ਸਰਕਾਰ ਨੂੰ ਬਾਹਰ ਸਿੱਟਣ ਵਾਸਤੇ ਇਹਨਾਂ ਬੰਦਾਂ ਨੂੰ ਵੋਟਾਂ ਦੇ ਵਿੱਚ ਕਨਵਰਟ ਕਰਕੇ ਸਰਕਾਰਾਂ ਨੂੰ ਬਾਹਰ ਸਿੱਟੋ। ਕਿੰਗਰਾ ਸਾਹਿਬ ਤੁਹਾਡੀ ਬਜਾਏ ਇਹਦੇ ਕਿ ਤੁਸੀਂ, ਮੇਰਾ ਸਵਾਲ ਇਹ ਹੈ ਤੁਹਾਡੀਆਂ ਨੀਤੀਆਂ ਨੂੰ ਇਹ ਸਰਕਾਰ ਅੱਗੇ ਵਧਾ ਰਹੀ ਹੈ, ਉਹ ਤਾਂ ਸਿੱਧਾ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ, ਤੁਸੀਂ ਇਸ ਬੰਦ ਦੀ ਹਮਾਇਤ ਵਿੱਚ ਉਤਰੇ ਹੋ। ਨਹੀਂ ਨਹੀਂ, ਸਾਡੀਆਂ ਨੀਤੀਆਂ ਜਿਹੜੀਆਂ ਨੇ ਨਾ ਉਹ ਇਸ ਤਰ੍ਹਾਂ ਦੀਆਂ ਕਦੇ ਵੀ ਨਹੀਂ ਸੀਗੀਆਂ। ਜੇ ਤੁਸੀਂ ਵੇਖੋਗੇ ਜੋ ਗਰੇਵਾਲ ਸਾਹਿਬ ਨੇ ਕਿਹਾ, ਇਹਨਾਂ ਦੀ ਇਨਫੋਰਮੇਸ਼ਨ ਗਲਤ ਹੈ। ਭਾਰਤ ਦੇ ਵਿੱਚ ਪਹਿਲਾ ਸਰਕਾਰੀ ਅਦਾਰਾ ਜਿਹੜਾ ਪ੍ਰਾਈਵੇਟਾਈਜ਼ ਹੋਇਆ ਉਹ ਮਾਡਰਨ ਫੂਡ ਸੀ। ਮਾਡਰਨ ਫੂਡ ਜਿਹੜਾ ਵਾਜਪਾਈ ਸਾਹਿਬ ਦੀ ਸਰਕਾਰ ਦੇ ਵੇਲੇ ਜਿਹੜਾ ਉਹ ਸਭ ਤੋਂ ਪਹਿਲਾਂ ਜਿਹੜਾ ਪ੍ਰਾਈਵੇਟਾਈਜੇਸ਼ਨ ਹੋਈ ਹੈ ਉਹਦੀ ਚੈੱਕਅਪ ਕਰ ਲਓ। ਇਹ ਕਹਿਣਾ ਕਿ ਕਾਂਗਰਸ ਨੇ ਸ਼ੁਰੂ ਕੀਤਾ ਇਹ ਗਲਤ ਹੈ, ਲੇਕਿਨ ਮੈਂ ਇੱਥੇ ਵੀ ਸਹਿਮਤ ਹਾਂ ਇਹਨਾਂ ਦੇ ਨਾਲ ਥੋੜ੍ਹਾ ਬਹੁਤ ਕਿ ਜਿਹੜੇ ਅਦਾਰੇ ਸਰਕਾਰ ਵਪਾਰ ਨਹੀਂ ਕਰ ਸਕਦੀ, ਜ਼ਰੂਰੀ ਨਹੀਂ ਹੈ ਤੁਸੀਂ ਜਿਹੜੇ ਅਦਾਰੇ ਘਾਟੇ 'ਚ ਆ ਜਾਂ ਫਾਇਦੇ 'ਚ ਆ ਉਹਨਾਂ ਨੂੰ ਪ੍ਰਾਈਵੇਟਾਈਜ਼ ਕਰੋ। ਤੁਸੀਂ ਉਹਨਾਂ ਅਦਾਰਿਆਂ ਨੂੰ ਪ੍ਰਾਈਵੇਟਾਈਜ਼ ਕਰੋ ਜਿੱਥੇ ਸਰਕਾਰ ਦੀ ਲੋੜ ਹੈ ਨਹੀਂ, ਜਿਹੜੇ ਸਟ੍ਰੈਟਜਿਕ ਅਦਾਰੇ ਨੇ ਉਹਨਾਂ ਦੇ ਵਿੱਚੋਂ ਸਰਕਾਰ ਨੂੰ ਕਦੇ ਬਾਹਰ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਤੁਹਾਡਾ ਸ਼ੋਸ਼ਣ ਵੀ ਹੋ ਸਕਦਾ ਲੋਕਾਂ ਦਾ। ਕਮਿਊਨੀਕੇਸ਼ਨ ਜਿਸ ਤਰ੍ਹਾਂ ਹੈਗਾ ਉਹਦੇ ਵਿੱਚ BSNL MTNL ਨੂੰ ਕਦੇ ਵੀ ਪ੍ਰਾਈਵੇਟਾਈਜ਼ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ, ਕਿਉਂਕਿ ਇਟ ਇਜ਼ ਅ ਵੇ ਆਫ ਕਮਿਊਨੀਕੇਸ਼ਨ। ਇਹ ਜਿਹੜੀਆਂ ਪਾਲਿਸੀਆਂ ਨੇ ਜਦੋਂ BSNL ਨੂੰ ਇਹਨਾਂ ਨੇ ਕੀਤਾ ਪ੍ਰਾਈਵੇਟਾਈਜ਼, ਉਦੋਂ ਪੁੱਛੋ ਵੀ ਕੌਣ ਆਇਆ ਸੀ ਅਤੇ ਕਿਹਨੇ ਖਰੀਦਿਆ ਅਤੇ ਕਿਵੇਂ ਖਰੀਦਿਆ, ਉਹ ਵੀ ਭਾਰਤੀ ਜਨਤਾ ਪਾਰਟੀ ਦੇ ਸਮੇਂ ਹੋਇਆ ਹੈਗਾ। ਠੀਕ ਹੈ, ਸੋ ਇਹ ਗੱਲਾਂ ਕਾਂਗਰਸ ਦੀਆਂ ਐ ਨਾ ਕਰਨ, ਮੈਨੂੰ ਮੇਰੀ ਯਾਦਦਾਸ਼ਤ ਵੀ ਬਹੁਤ ਹੈ ਅਤੇ ਮੇਰੇ ਕੋਲ ਡਾਟਾ ਵੀ ਬਹੁਤ ਹੈ। ਠੀਕ ਠੀਕ ਹੈ, ਕਮਲਜੀਤ ਤੁਸੀਂ ਥੋੜ੍ਹਾ ਨਿਤਾਰਾ ਕਰੋ, ਇਹ ਨੀਤੀਆਂ ਲਿਆਉਣ ਵਾਲਾ ਕੌਣ ਹੈ? ਦੇਖੋ ਇਹ ਹੈ, ਬਿਲਕੁਲ ਠੀਕ ਹੈ ਕਿ 1991 ਦੇ ਵਿੱਚ ਲਿਬਰਲਾਈਜੇਸ਼ਨ ਹਿੰਦੁਸਤਾਨ ਦੇ ਵਿੱਚੋਂ ਸ਼ੁਰੂ ਹੁੰਦੀ ਹੈ ਅਤੇ ਉਸ ਤੋਂ ਬਾਅਦ ਹੀ ਇਹ ਉਸਦੀ ਕੰਟੀਨਿਊਟੀ ਹੈ, ਉਸਦੀ ਲਗਾਤਾਰ ਕੰਟੀਨਿਊਟੀ ਚੱਲ ਰਹੀ ਹੈ। ਜਿਹੜੀ ਸਾਡੀ ਹੁਣ ਦੀ ਕੰਟੈਂਸ਼ਨ ਹੈ, ਜਿਹੜੀ ਅੱਜ ਹੜਤਾਲ ਹੋਈ ਹੈ, ਇਹ ਹੜਤਾਲ ਜਦੋਂ ਪਲਾਨ ਹੋਈ ਸੀ ਉਦੋਂ ਮੁੱਖ ਤੌਰ ਦੇ ਉੱਤੇ ਲੇਬਰ ਇਸ਼ੂ ਸੀ ਸਾਹਮਣੇ, ਲੇਕਿਨ ਅੱਜ ਇਸ ਹੜਤਾਲ ਦੇ ਵਿੱਚ ਕਿਸਾਨ ਵੀ ਕੁੱਦਿਆ, ਅੱਜ ਇਸ ਹੜਤਾਲ ਦੇ ਵਿੱਚ ਨੌਜਵਾਨ ਵੀ ਕੁੱਦਿਆ, ਨੌਜਵਾਨ ਅਤੇ ਵਿਦਿਆਰਥੀ ਜਥੇਬੰਦੀਆਂ ਸਾਰੀਆਂ ਕੁੱਦੀਆਂ ਨੇ, ਇਹਦਾ ਇੱਕ ਨਵਾਂ ਕੰਟੈਕਸਟ ਹੈ। ਉਹ ਨਵਾਂ ਕੰਟੈਕਸਟ ਬਹੁਤ ਮੌਲਿਕ ਕੰਟੈਕਸਟ ਹੈ ਜਿਹੜਾ BJP ਲੈ ਕੇ ਆਈ ਹੈ, ਉਹ ਪੁਰਾਣਾ ਨਹੀਂ ਹੈ। ਉਹ ਕੰਟੈਕਸਟ ਹੈ ਜਿਹੜਾ ਹੁਣ ਜਿਸ ਹੱਦ ਤੱਕ ਸੋਸਾਇਟੀ ਨੂੰ ਕਮਿਊਨਲਾਈਜ਼ ਕਰ ਦਿੱਤਾ ਗਿਆ, NRC, CA, NRC, NPR ਇਹ ਤੁਹਾਡੇ ਏਜੰਡੇ ਵਿੱਚ ਭਾਰਤ ਬੰਦ ਦੇ ਸੱਦੇ ਵਿੱਚ ਸ਼ਾਮਲ ਹੋਏ। ਟ੍ਰੇਡ ਯੂਨੀਅਨਾਂ ਨੇ ਵੀ ਅੱਜ ਦੇ ਜਿਹੜਾ ਸਾਡਾ ਏਜੰਡਾ ਸੀਗਾ ਉਹਦੇ ਵਿੱਚ ਕਮਿਊਨਲ ਡਿਵਾਈਡ ਜਿਹੜਾ ਪੂਰੇ ਦੇਸ਼ 'ਚ ਪੈਦਾ ਕੀਤਾ ਜਾ ਰਿਹਾ, ਜਿਹੜਾ ਸੰਪਰਦਾਇਕ ਹਿੰਸਾ ਦੇਸ਼ ਦੇ ਵਿੱਚ ਹੋ ਰਹੀ ਹੈ, ਇਹ ਅੱਜ ਪ੍ਰਮੁੱਖ ਏਜੰਡਾ ਬਣ ਕੇ ਉੱਭਰਿਆ। ਇਸੇ ਹੀ ਪ੍ਰਮੁੱਖ ਏਜੰਡੇ ਦੇ ਉੱਤੇ ਸਾਡੀ ਕਾਮਨ ਅੰਡਰਸਟੈਂਡਿੰਗ ਜਿਹੜੀ ਕਹਿ ਲਓ ਵਿਦਿਆਰਥੀਆਂ ਜਥੇਬੰਦੀਆਂ ਜਿਹੜੀਆਂ ਇਮੀਡੀਏਟਲੀ ਉਤਰੀਆਂ, ਉਹ JNU ਵਾਲੇ ਐਪੀਸੋਡ ਤੋਂ ਬਾਅਦ ਉਤਰਦੀਆਂ ਨੇ। ਕਿਸਾਨੀ ਦੀਆਂ, ਠੀਕ ਹੈ, ਕਿਸਾਨੀ ਨੇ ਆਪਣੀਆਂ ਮੰਗਾਂ ਮੁੱਖ ਤੌਰ ਦੇ ਉੱਤੇ ਇਹ ਰੱਖੀਆਂ, ਲੇਕਿਨ ਸੰਪਰਦਾਇਕ ਡਿਵਾਈਡ ਦਾ ਸਵਾਲ ਜਿਹੜਾ ਉਹ ਕਿਸਾਨੀ ਦੀ ਤਾਲਮੇਲ ਕਮੇਟੀ ਨੇ ਵੀ, ਜਿਹੜੀ 200 ਜਥੇਬੰਦੀ ਤੋਂ, ਉਹਨੇ ਵੀ ਆਪਣਾ ਉਠਾਇਆ। ਸੋ ਇਹ ਇੱਕ ਨਵਾਂ ਮੌਲਿਕ ਕੰਟੈਕਸਟ ਸਾਡੇ ਮੂਹਰੇ ਆ ਗਿਆ ਕਿ ਕਿੱਥੇ ਤਾਂ ਅਸੀਂ ਲੜਾਈ ਲੜ ਰਹੇ ਸੀ, ਭਾਵੇਂ ਉਹ ਕਾਂਗਰਸ ਨਾਲ ਵੀ ਲੜ ਰਹੇ ਸੀ, ਅਸੀਂ ਲੜਾਈ ਲੜ ਰਹੇ ਸੀਗੇ ਦੇਸ਼ ਜਿਹੜਾ ਹੈਗਾ ਇਹਦੇ 'ਚ ਜਿਹੜੀ ਵੈਲਫੇਅਰ ਸਟੇਟ ਹੈ ਉਹਨੂੰ ਬਚਾਇਆ ਜਾਣਾ ਚਾਹੀਦਾ, ਸਮਾਜਵਾਦੀ ਬਲਕਿ ਮੈਂ ਕਹਿੰਦਾ ਜੇ ਕਾਂਗਰਸ ਸਪੋਰਟ ਕਰ ਰਹੀ ਹੈ ਤਾਂ ਇਹ ਰਿਵਾਈਜ਼ ਕਾਂਗਰਸ ਨੂੰ ਕਰਨਾ ਪੈਣਾ ਆਪਦੇ ਅੰਦਰੋਂ, ਆਪਦੀ ਨੀਤੀ ਦੇ ਬਾਰੇ ਕਾਂਗਰਸ ਨੂੰ ਵਿਚਾਰ ਬਦਲਣੇ ਪੈਣੇ। ਸਾਨੂੰ ਕੋਈ ਵਿਚਾਰ ਨਹੀਂ ਬਦਲਣਾ ਪਿਆ, ਅਸੀਂ ਵੈਲਕਮ ਕੀਤਾ ਸਪੋਰਟ ਨੂੰ, ਅਸੀਂ ਕਹਿੰਦੇ ਹਾਂ ਸਗੋਂ ਜੇ ਕਾਂਗਰਸ ਇਸ ਦੀ ਸਪੋਰਟ ਦੇ ਵਿੱਚ ਨਾ ਆਵੇ, ਹਾਲੇ ਵੀ ਅਸੀਂ ਕਹਿੰਦੇ ਹਾਂ ਕਿ ਹਾਲੇ ਹੋਰ ਹੋਲ ਹਾਲਟਿਡ ਸਪੋਰਟ ਆਣੀ ਚਾਹੀਦੀ ਹੈ, ਨਹੀਂ ਆਈ, ਤੇ ਇਸ ਕਰਕੇ ਕਾਂਗਰਸ ਦੀ ਸਪੋਰਟ ਵੈਲਕਮ। ਰਾਹੁਲ ਗਾਂਧੀ ਨੇ ਤਾਂ ਖੁੱਲ੍ਹੇਆਮ ਟਵੀਟ ਕੀਤਾ, ਬਿਲਕੁਲ ਟਵੀਟ ਖੁੱਲ੍ਹੇਆਮ ਕੀਤਾ ਜਾਂਦਾ, ਉਸ ਤੋਂ ਬਾਅਦ ਉਹਦੇ ਵਰਕਰ ਵੀ ਉਤਰਦੇ ਆ, ਸੜਕਾਂ ਦੇ ਵਰਕਰਾਂ ਦੇ ਇਲਜ਼ਾਮ ਲੱਗਦਾ ਕਿ ਪੱਛਮੀ ਬੰਗਾਲ ਦੇ ਵਿੱਚ ਉਹ ਹਿੰਸਾ ਕਰਦੇ ਪਏ ਆ। ਉਹ ਵੀ ਸਾਰਾ ਕੁਝ ਹੈਗਾ, ਲੇਕਿਨ ਮੈਂ ਕਹਿੰਦਾ ਕਿ ਇਹ ਵਿਸ਼ੇਸ਼ ਕੰਟੈਕਸਟ ਨੂੰ ਹੁਣ ਧਿਆਨ ਦੇ ਵਿੱਚ ਰੱਖਿਆ ਜਾਣ ਦੀ ਜ਼ਰੂਰਤ ਹੈ ਕਿ ਹਿੰਦੁਸਤਾਨ ਇੱਕ ਫਾਸ਼ੀਵਾਦੀ ਦੌਰ ਚੋਂ ਲੰਘ ਰਿਹਾ ਹੈ, ਇਸ ਫਾਸ਼ੀਵਾਦੀ ਦੌਰ ਦੇ ਵਿੱਚ ਵਰਕਿੰਗ ਕਲਾਸ ਦੇ ਉੱਤੇ ਬੜਾ ਵੱਡਾ ਰੋਲ ਆ ਗਿਆ, ਤੇ ਅੱਜ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਵਰਕਿੰਗ ਕਲਾਸ ਨੇ ਉਸ ਰੋਲ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਅੱਜ ਮੈਂ ਚੰਡੀਗੜ੍ਹ ਦੇ ਜਿਹੜੇ ਇਕੱਠ ਸੀਗਾ, ਚੰਡੀਗੜ੍ਹ ਦੇ ਵਿੱਚ 3000 ਦੇ ਕਰੀਬ ਵਰਕਰ ਜਿਹੜੇ ਨੇ ਉਹ ਇਕੱਠੇ ਹੋਏ ਨੇ। ਜੇ
बारिश ना होंगी तो यह गिणती दुगनी होनी सी। हड़ताल बड़ी कमाल दी, हर हॉर्टीकल्चर के साधारण कामें तक जो बिल्कुल कच्चे काम है डेली वेज काम है वो तक जोड़े ने निकल के म्यूनसिपल कारपोरेशन के वर्कर वक्त अदार कॉन्ट्रैक्चुअल इंपलॉइज सारे के सारे परमानेंट इंपलॉइज तो है ही है, उन्होंने तो मैं नहीं जिक्र कर रहा कि कच्चे कामें भी निकल के वही गिणती के बाहर आए तो यह जो एडा एडा व्डा जो हुंगारा मिले ये इस गल की हामी है कि वर्कर जोड़ा है वो जो बीजेपी का करिश्मा बनया सगा जो मोदी शाह का करिश्मा जोड़ा बनया उस तो बाहर आ गया बिल्कुल एन लास्ट वर्किंग क्लास वाली जी गल की है कि एक जो मोदी सरकार लियाने वाला भी यही यही तबका सगा सवाल है कहते वर्किंग क्लास जो गुस्से में आती है सरकार डेक दिंदी है तुम इस इतफाक रखते हो बिल्कुल मैं रखना बल्कि मैनू तो यही लगता है भी 91 तो जिन नीतियां की गल कर रहे हैं जो थोड़ा जहां पिछे भी चले जाइए ये सारा कुछ होंगे आ हिंदुस्तान कदम इन्ना कट्ठा होया ही नहीं जिन्ना अज हो जिन्ना ब्रॉड सौ मतभेद हो सकते हैं डिफरेंस ओपीनियन हो सकते हैं पर अज जो सरकार जिस तरीके फासीवाद वाल वध रही है जिस तरीके जेड़ा बोलता उसनों अंदर सुटन तैयार है गुंडे अंदर बाड़ के डांगा के कटवा तैयार है तो उल्टा उन्होंने मैं पता है मैं बिट भी सी तो इन्हों की सरकार ने भी दी है भी जो वो नहीं करेगा काम कांग्रेस की सरकार ने भी कहा भी तनखा कटा अं नो वर्क नो पे ये कोई घट नहीं है इस मामले अज देश के लोगों का इनरिस्पेक्ट ऑफ द पोलीटिकल पार्टीज हो सकता कोई ये जेड़े किसी जमाने आर एस एस नाल बीजेपी नाल एबीवीपी नाल इन्हां दे होर सठ संगठनां नाल सहमत हो सकता वही आए होण हालांकि बी जी इन्हां दी वो है मजदूर जथेबंदी नहीं आई बाकी सारिया मजदूर जथेबंदियां इहदे विच आईआं ने इंपलाइज इहदे च आए ने वर्कर इहदे च आए ने किसान इहदे च आए ने विद्यार्थी इहदे च आए ने कैजुअल वर्कर इहदे च आए ने सो ये जिहड़ा बंद है इस बंद ने यह दिखाता कि अज भारत दे विच राज जिहड़ा चलाउणा है जिहड़ियां नीतियां घड़ियां जाणियां ने ਉਹ ਨੀਤੀਆਂ ਵੱਡੇ ਧੰਨਾ ਬਾਨੀਆਂ ਅਡਾਨੀਆਂ ਦੇ ਹੱਕ 'ਚ ਨਹੀਂ ਘੜੀਆਂ ਜਾ ਸਕਦੀਆਂ ਇੱਥੇ ਵਰਕਰ ਖੜਾ ਹੋਊਗਾ ਇੱਥੋਂ ਦੀ ਜਨਤਾ ਦੇ ਹੱਕ 'ਚ ਲੱਗਦਾ ਕਿ ਭਾਰਤ ਯੂਨਾਈਟ ਹੋਇਆ ਇਸ ਮੁੱਦੇ ਹਾਂ ਬਿਲਕੁਲ ਮੈਨੂੰ ਲੱਗਦਾ ਬਿਲਕੁਲ ਗਰੇਵਾਲ ਸਾਹਿਬ ਜਦੋਂ ਇੱਥੇ ਗੱਲ ਬੜੇ ਵਜ਼ਨ ਨਾਲ ਚੁੱਕੀ ਜਾ ਰਹੀ ਹੈ ਕਿ ਭਾਰਤ ਯੂਨਾਈਟ ਹੋਇਆ ਫਿਰ ਤਾਂ ਸਰਕਾਰ ਨੂੰ ਸੁਣਨਾ ਪਵੇਗਾ ਕਿ ਹੁਣ ਵੀ ਸਰਕਾਰ ਨਹੀਂ ਸੁਣਨਾ ਚਾਹੁੰਦੀ ਕੇਪੀ ਜੀ ਤੁਸੀਂ ਮੈਨੂੰ ਮੇਰੀ ਗੱਲ ਕਹਿ ਰਹੇ ਹੋ ਹਾਂ ਬੋਲੋ ਬੋਲੋ ਦੇਖੋ ਇਹ ਵੈਸੇ ਤਾਂ ਕਾਫੀ ਦੇਰ ਤੋਂ ਸਰਗਰਮ ਸੀ ਜਿਹੜੇ ਲੈਫਟ ਸੀਗੇ ਕਿਉਂਕਿ ਇਹਨਾਂ ਦਾ ਬੇਸ ਖਤਮ ਹੋ ਗਿਆ ਦੇਸ਼ ਦੇ ਅੰਦਰ ਉਸ ਤੋਂ ਬਾਅਦ ਇਹ ਕੋਸ਼ਿਸ਼ ਕਰਦੇ ਸੀ ਅਤੇ ਦੂਜੇ ਪਾਸੇ ਕਾਂਗਰਸ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਉਸ ਤੋਂ ਬਾਅਦ ਮੋਦੀ ਜੀ ਦੀ ਸਰਕਾਰ ਆਉਣ ਤੋਂ ਬਾਅਦ ਇਹ ਟੁਕੜੇ ਟੁਕੜੇ ਗੈਂਗ ਮਹਿਸਾਸੁਰ ਦੀ ਪੂਜਾ ਰਾਵਣ ਦੀ ਪੂਜਾ ਟੋਲਰੈਂਸ ਇਨਟੋਲਰੈਂਸ ਅਤੇ ਮੁਸਲਿਮ ਦਲਿਤ ਦਾ ਗਠਬੰਧਨ ਇਹ ਚੀਜ਼ਾਂ ਇਹਨਾਂ ਨੇ ਬੜਾ ਪਲਾਨ ਕਰਕੇ ਕੀਤੀਆਂ ਨੇ ਪਰ ਉਹ ਇਹਨਾਂ 'ਚ ਇਹਨਾਂ ਨੇ ਕਾਮਯਾਬ ਨਹੀਂ ਹੋਣਾ ਅਜੇ ਤੱਕ ਵੀ ਬੇਸ ਇਹਨਾਂ ਕੋਲ ਹੈ ਨਹੀਂ ਗਰਾਊਂਡ ਇਹਨਾਂ ਕੋਲ ਹੈ ਨਹੀਂ ਸਾਹਿਬ ਤੁਸੀਂ ਆਪਣੀ ਗੱਲ ਪੂਰੀ ਕਰ ਲਿਓ ਮੈਂ ਤੁਹਾਨੂੰ ਰੋਕਣਾ ਨਹੀਂ ਚਾਹੁੰਦਾ ਤੁਸੀਂ ਇੱਕ ਜਿਹੜੀ ਗੱਲ ਕਹੀ ਹੈ ਨਾ ਕਿ ਲੈਫਟ ਕਮਜ਼ੋਰ ਹੋ ਗਿਆ ਕਾਂਗਰਸ ਕਮਜ਼ੋਰ ਹੋ ਗਈ ਇਹਨਾਂ ਦਾ ਸਾਰੇ ਦੇਸ਼ ਨੇ ਦੇਖ ਲਿਆ ਸਵਾਲ ਇਹ ਆ ਮੇਰਾ ਸਵਾਲ ਤਾਂ ਮੈਂ ਇਹਨਾਂ ਤੋਂ ਕੀ ਲੈਣਾ ਲੈਫਟ ਤੋਂ ਮੈਂ ਕੀ ਲੈਣਾ ਕਾਂਗਰਸ ਤੋਂ ਮੈਂ ਕੀ ਲੈਣਾ ਮੈਂ ਤਾਂ ਕਹਿੰਦਾ ਮੇਰਾ ਦੇਸ਼ ਕਮਜ਼ੋਰ ਹੋ ਗਿਆ ਉਹਦਾ ਕੀ ਜਵਾਬ ਦੋਗੇ ਦੇਸ਼ ਨਹੀਂ ਕਮਜ਼ੋਰ ਹੋਇਆ ਦੇਸ਼ ਮਜ਼ਬੂਤ ਹੋ ਰਿਹਾ ਹਜੇ ਵੀ ਦੇਸ਼ ਕਮਜ਼ੋਰ ਨਹੀਂ ਆਰਥਿਕ ਤੌਰ ਤੇ ਅਸੀਂ ਕਿੱਥੇ ਖੜੇ ਹਾਂ ਉਹ ਪ੍ਰੋਬਲਮ ਇਹਨਾਂ ਦੇ ਅੰਦੋਲਨਾਂ ਨੇ ਨਹੀਂ ਦੂਰ ਕਰਨੀਆਂ ਉਹ ਮੋਦੀ ਜੀ ਦੀ ਸਰਕਾਰ ਉਸ ਦਿਸ਼ਾ 'ਚ ਕੰਮ ਕਰ ਰਹੀ ਹੈ ਉਹ ਦੂਰ ਹੋ ਜਾਣੀਆਂ ਨੇ ਔਰ ਅਸੀਂ ਹੌਲੀ ਹੌਲੀ ਕੰਟਰੋਲ ਕਰਦੇ ਜਾ ਰਹੇ ਹਾਂ ਜੇ ਨਾ ਦੂਰ ਹੋਈਆਂ ਤਾਂ ਸਰਕਾਰ ਜ਼ਿੰਮੇਵਾਰ ਹੈ ਨਹੀਂ ਤੋਂ ਸੋ ਆਹੀ ਕਹਿੰਦੇ ਤੁਸੀਂ ਆਹੀ ਕਹਿੰਦੇ ਵੀ ਸਰਕਾਰ ਦੂਰ ਕਰੂਗੀ ਜੇ ਨਾ ਦੂਰ ਹੋਈਆਂ ਤਾਂ ਸਰਕਾਰ ਜ਼ਿੰਮੇਵਾਰ ਅਸੀਂ ਵੀ ਇਹੀ ਕਹਿੰਦੇ ਹਾਂ ਹਾਂ ਠੀਕ ਹੈ ਬਸ ਪਰ ਇਹਦਾ ਇਹ ਮਤਲਬ ਨਹੀਂ ਹੈ ਤੁਸੀਂ ਦੇਸ਼ ਦੇ ਅੰਦਰ ਤੋੜ ਫੋੜ ਕਰੋ ਔਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀ ਗੁੰਡਾਗਰਦੀ ਕਰੋ ਯੂਨੀਵਰਸਿਟੀਆਂ 'ਚ ਬੱਚਿਆਂ ਦਾ ਭਵਿੱਖ ਖਰਾਬ ਕਰਾਓ ਇਹ ਸਾਰੇ ਕੰਮ ਇਹ ਕਰਨ ਲੱਗੇ ਹੋਏ ਨੇ ਔਰ ਇਕਜੁੱਟ ਹੋ ਕੇ ਇਹਦੇ 'ਚ ਕਈ ਗਰੋਹ ਨੇ ਜਿਹੜੇ ਲੱਗੇ ਹੋਏ ਆ ਗਰੋਹ ਹਾਂ ਬਿਲਕੁਲ ਗਰੋਹ ਨੇ ਉਹ ਕੋਈ ਦੇਸ਼ ਦੀ ਸੇਵਾ 'ਚ ਨਹੀਂ ਲੱਗੇ ਹੋਏ ਇੱਥੇ ਬੈਠ ਕੇ ਬੜਾ ਸਖਤ ਸ਼ਬਦ ਤੁਸੀਂ ਵਰਤ ਰਹੇ ਹੋ ਬਿਲਕੁਲ ਬਿਲਕੁਲ ਜਿਹੜਾ ਜਿਹੜਾ ਵਿਰੋਧ ਕਰਦਾ ਗਰੋਹ ਬਣ ਜਾਂਦਾ ਦੇਸ਼ ਦਾ ਵਿਰੋਧ ਕਰਦੇ ਆ ਉਹ ਦੇਸ਼ ਵਿਰੋਧੀ ਹੋ ਜਾਂਦਾ ਸਾਡੀ ਵਿਚਾਰਧਾਰਾ ਦਾ ਵਿਰੋਧ ਕਰਨ ਉਹ ਸਾਡੀ ਵਿਚਾਰਧਾਰਾ ਦੇ ਵਿਰੋਧੀ ਨਹੀਂ ਇਹ ਵਿਚਾਰਧਾਰਾ ਦਾ ਵਿਰੋਧ ਕਰਦੇ ਵੀ ਤੁਹਾਡੀ ਨੀਤੀਆਂ ਦਾ ਵਿਰੋਧ ਕਰਦੇ ਪਏ ਸਾਡੀ ਵਿਚਾਰਧਾਰਾ ਦਾ ਵਿਰੋਧ ਕਰਦੇ ਕਰਦੇ ਦੇਸ਼ ਦਾ ਵਿਰੋਧ ਕਰਨ ਲੱਗ ਜਾਂਦੇ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਦੇਸ਼ ਦਾ ਵਿਰੋਧ ਭਾਰਤ ਬੰਦ ਦੇ ਨਾਮ ਤੇ ਕੀਤਾ ਜਾ ਰਿਹਾ ਇਹ ਸਵਾਲ ਇਸ ਡਿਬੇਟ ਦੇ ਵਿੱਚ ਆ ਗਿਆ ਬ੍ਰੇਕ ਤੋਂ ਵਾਪਸ ਆ ਕੇ ਪੁੱਛੂੰਗਾ ਜ਼ਰੂਰ ਵੱਡਾ ਸਵਾਲ ਇਹ ਪੁੱਛ ਰਿਹਾ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਵਿਰੋਧ ਵਿੱਚ ਭਾਰਤ ਬੰਦ ਦੇ ਸੱਦੇ ਦੀ ਚੇਤਾਵਨੀ ਕੀ ਹੈਗੀ ਹੈ ਕਿੰਗਰਾ ਸਾਹਿਬ ਮੈਂ ਆ ਰਿਹਾ ਕਮਲਜੀਤ ਆ ਰਿਹਾ ਤੁਹਾਡੇ ਕੋਲ ਕਿੰਗਰਾ ਸਾਹਿਬ ਸਵਾਲ ਇਹ ਹੈਗਾ ਕਿ ਤੁਸੀਂ ਸਾਰੇ ਲੋਕ ਮਿਲ ਕੇ ਗਰੋਹ ਦੀ ਸ਼ਕਲ ਵਿੱਚੋਂ ਤੁਸੀਂ ਦੇਸ਼ ਦਾ ਵਿਰੋਧ ਕਰ ਰਹੇ ਹੋ ਇਹਨਾਂ ਦੀ ਵਿਚਾਰਧਾਰਾ ਦਾ ਵਿਰੋਧ ਕਰਦੇ ਕਰਦੇ ਦੇਸ਼ ਦਾ ਵਿਰੋਧ ਕਰਨ ਲੱਗ ਪੈਂਦੇ ਹੋ ਇਹ ਦੇਖੋ ਇਸ ਤਰ੍ਹਾਂ ਹੁੰਦਾ ਇਹ ਜਦੋਂ ਤਾਂ ਇਹਨਾਂ ਨੇ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਉਦੋਂ ਤਾਂ ਇਹਨਾਂ ਦਾ ਸੰਘਰਸ਼ ਸੀ ਅਤੇ ਜੇ ਹੁਣ ਨਹੀਂ ਪਾਰਲੀਮੈਂਟ ਚੱਲਣ ਦਿੰਦੇ ਤਾਂ ਉਹ ਦੇਸ਼ ਧਰੋਹ ਹੈ ਇਹ ਤਾਂ ਇਹਨਾਂ ਦੀ ਡੈਫੀਨੇਸ਼ਨ ਹੈ ਇਹਨਾਂ ਦੀ ਡੈਫੀਨੇਸ਼ਨ ਜਿਹੜੀ ਹੈ ਕੋਈ ਯੂਨੀਵਰਸਲ ਡੈਫੀਨੇਸ਼ਨ ਨਹੀਂ ਹੈ ਹਾਂ ਦੁਨੀਆ ਦੇ ਵਿੱਚ ਫਿਰਕਾ ਪ੍ਰਸਤੀ ਦਾ ਸੱਪ ਜਿਹੜਾ ਉਹਨੂੰ ਪਾਲਣਾ ਕਈ ਵਾਰੀ ਜੋਗੀਆਂ ਦੇ ਲੜਿਆ ਉਹ ਹਿਸਟਰੀ ਪੜ੍ਹ ਕੇ ਵੇਖੋ ਫਿਰਕਾ ਪ੍ਰਸਤੀ ਦਾ ਸੱਪ ਇਹੋ ਜਿਹਾ ਹੁੰਦਾ ਜਿਹਨੇ ਪਾਲਿਆ ਕਈ ਵਾਰੀ ਜੋਗੀਆਂ ਦੇ ਲੜਿਆ ਉਹਨਾਂ ਦੇ ਪਾਲਣ ਵਾਲਿਆਂ ਦੇ
कई बार लड़िया एक बार नहीं पर आइडिया भी तुसी दिता इस करके नहीं फिरका प्रस्ती आइडिया भी तुसी दिता नहीं फिरका प्रस्ती दा आइडिया सानू एडमिट करना पोगा मान लो ना हुन ता हाशिए ते खड़े ती हुन ता मन च की असी कदे भी फिरका प्रस्ती दे एक कांग्रेस पार्टी दी मेरे ज्वाइन करन दा भी इको कारण है एक कहे जी जथेबंदी है भारत दे विच जिहड़ी धर्म निरपेक्ष है ओह पोलिटिकल जथेबंदी है कांग्रेस इस करके मैं कांग्रेस चा मैं उस वाल लेके नहीं जिस दिन कांग्रेस फिरका प्रस्ती लेगी सब तो पहला मैं इस्तीफा दूंगा हुन कहुन कांग्रेस मैं थोड़े टीवी ते बैठ मैं इस वाल उल्टा करदा तुहानू कांग्रेस ने फिरका प्रस्ती जातिवाद ते फिरका प्रस्ती कांग्रेस ने दो गल्लां असी कदे कांग्रेस दे विच नहीं करदे साहब मैं सवाल बड़ा साधारण करदा कांग्रेस ने हुन फिरका प्रस्ती छड़ती है ही नहीं सी कदे फिरका प्रस्ती कांग्रेस लो तुहानू मैं दसदा 1952 दे विच पंडित नेहरू ने पहली वारी 26 जनवरी नू आरएसएस ने परेड च सारिया पुछ के देख लो इन्हां नू शायद ना पता 84 च की सी ओ यार 84 दे विच देखो मेरी गल सुनो उस वेले हो सकता है जेड़े बंदे लीडर जेड़े मूहरे लगे सी उन्हां चों कई कांग्रेसी सीगे उन्हां चों 77 आरएसएस दे वर्कर भी सी हो सकदे नहीं अप्रूव हो चुके नहीं नहीं हो सकदा मैं कदों कहना ओहदे च कांग्रेसी भी इनवॉल्व हो सकदे पर कांग्रेस पार्टी नहीं इनवॉल्व हो सकदी कांग्रेसी इनवॉल्व हो सकदे सी ਇਹ ਚ ਕੋਈ ਦੋਰਾ ਨਹੀਂ ਕਮਜੀਤ ਪਰ ਕਾਂਗਰਸ ਪਾਰਟੀ ਨਹੀਂ ਇਨਵੋਲਵ ਹੋਈ ਕਿ ਅੱਜ ਦੀ ਡਿਬੇਟ ਦਾ ਮੁੱਖ ਤੌਰ ਦੇ ਉੱਤੇ ਵਿਸ਼ਾ ਇਹ ਨਹੀਂ ਇਸ ਕਰਕੇ ਮੈਂ ਉਹਦੇ ਤੇ ਕਮੈਂਟ ਆਪਣਾ ਰਿਜ਼ਰਵ ਕਰ ਰਿਹਾ ਹਾਂ ਕਿਉਂਕਿ ਮੈਂ ਫਿਰ ਕਾਂਗਰਸ ਦੀ ਗੱਲ ਸੁਣਨਾ ਚਾਹ ਰਿਹਾ ਇੱਕ ਜਿਹੜਾ ਇਹਨਾਂ ਨੇ ਕਿਹਾ ਕਿ ਤੁਸੀਂ ਦੇਸ਼ ਦਾ ਵਿਰੋਧ ਕਰਦੇ ਮੈਂ ਹਾਂ ਮੈਂ ਉਸ ਦੇ ਉੱਤੇ ਆਣਾ ਚਾਹ ਰਿਹਾ ਹਾਂ ਕਿ ਜੇ ਹਿੰਦੁਸਤਾਨ ਦੇ ਕਰੋੜਾਂ ਲੋਕ ਜੇ ਉਹ ਉਹਨਾਂ ਦਾ ਵਿਰੋਧ ਦੇਸ਼ ਦਾ ਵਿਰੋਧ ਹੈ ਤਾਂ ਫਿਰ ਇਹ ਜਿਹੜਾ ਜਿਹਨੂੰ ਇਹ ਕਹਿ ਰਹੇ ਨੇ ਕੋਈ ਬਹੁਤ ਛੋਟਾ ਕੋਈ ਗੈਂਗ ਹੈ ਜਾਂ ਗਰੋਹ ਹੈਗਾ ਫਿਰ ਉਹ ਗਰੋਹ ਅੱਜ ਕਰੋੜਾਂ ਦੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਆਇਆ ਸੋ ਜੇ ਉਸ ਨੂੰ ਇਹ ਗਰੋਹ ਕਹਿ ਰਹੇ ਨੇ ਤਾਂ ਸਭ ਤੋਂ ਡੇਂਜਰਸ ਗੱਲ ਉਸ ਗਰੋਹ ਨੂੰ ਵੀ ਅੱਜ ਮੈਂ ਕਹਿੰਦਾ ਇਸ ਟੀਵੀ ਦੇ ਮਾਧਿਅਮ ਦੇ ਉੱਤੇ ਸੁਣ ਵੀ ਲੈਣੀ ਚਾਹੀਦੀ ਹੈ ਅਤੇ ਸਾਡੇ ਲੋਕਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਰਾਜ ਕਰਦੀ ਸਰਕਾਰ ਸਾਡੇ ਵੱਲੋਂ ਉਠਾਏ ਜਾਂਦੇ ਹਰ ਵਿਰੋਧ ਨੂੰ ਸਾਡੇ ਵੱਲੋਂ ਸਵਾਲ ਉਠਾਏ ਜਾਣ ਨੂੰ ਸਾਡੇ ਵੱਲੋਂ ਆਪਣੀ ਮੰਗ ਉਠਾਏ ਜਾਣ ਨੂੰ ਗਰੋਹ ਦੀ ਕਾਰਵਾਈ ਕਹਿੰਦੀ ਹੈ ਅਤੇ ਜੇ ਐਸਾ ਹੈ ਤਾਂ ਇਹਦਾ ਮਤਲਬ ਜੋ ਹਮਲਾ ਕੱਲ੍ਹ JNU ਦੇ ਲੋਕਾਂ 'ਤੇ ਹੋਇਆ ਉਹ ਵਰਕਰਾਂ ਦੇ ਉੱਤੇ ਵੀ ਹੋਣ ਜਾ ਰਿਹਾ ਹੈ ਉਹ ਅਦਾਰਿਆਂ ਦੇ ਵਿੱਚੋਂ ਜਾ ਕੇ PSU ਦੇ ਜਿਹੜੇ ਪਬਲਿਕ ਸੈਕਟਰ ਯੂਨਿਟਸ ਦੇ ਵਰਕਰ ਜਿਨ੍ਹਾਂ ਨੇ ਅੱਜ ਹੜਤਾਲ ਕੀਤੀ ਇਹਦਾ ਮਤਲਬ ਆਉਣ ਵਾਲੇ ਦਿਨਾਂ 'ਚ ਇਹ ਹਮਲਾ ਉਹਨਾਂ 'ਤੇ ਵੀ ਹੋਣ ਜਾ ਰਿਹਾ ਜੇ ਇਹਨਾਂ ਨੇ ਉਸ ਗਰੋਹ ਨੂੰ ਹੁਣ ਬ੍ਰਾਂਡ ਕਰਨਾ ਸ਼ੁਰੂ ਕਰ ਦਿੱਤਾ ਸੋ ਇਹ ਜਿਹੜੀ ਚੀਜ਼ ਹੈ ਇਹ ਸਾਨੂੰ ਲੱਗਦਾ ਕਿ ਨੋਟ ਕਰ ਲੈਣੀ ਚਾਹੀਦੀ ਹੈ ਲੋਕਾਂ ਨੂੰ ਕਿ ਸਾਡੇ ਬਾਰੇ ਹੁਕਮਰਾਨ ਜਿਹੜਾ ਹੈਗਾ ਸਾਡੇ ਹਰ ਵਿਰੋਧ ਨੂੰ ਗਰੋਹ ਸਮਝਦਾ ਠੀਕ ਠੀਕ ਹੈ ਮੈਂ ਕਮਲ ਜੀ ਇੱਕ ਸਵਾਲ ਦਾ ਮੈਨੂੰ ਹੋਰ ਜਵਾਬ ਦਿਓ ਮਮਤਾ ਬੈਨਰਜੀ ਨੇ ਵੀ ਲੈਫਟ ਤੇ ਸਵਾਲ ਚੁੱਕੇ ਹੈ ਇਸ ਪ੍ਰਦਰਸ਼ਨਾਂ ਦੇ ਵਿਚਾਲੇ ਉਹਨਾਂ ਨੂੰ ਕੀ ਕਹੋਗੇ ਅਸੀਂ ਇਹ ਕਹਿ ਰਹੇ ਹਾਂ ਕਿ ਦੇਖੋ ਮਮਤਾ ਬੈਨਰਜੀ ਦੇ ਕ੍ਰੈਡੈਂਸ਼ੀਅਲਸ ਜਦੋਂ ਅਸੀਂ ਆ ਹੁਣ ਇੱਕ ਦੌਰ ਆਇਆ ਜਦੋਂ ਮਮਤਾ ਬੈਨਰਜੀ ਜਿਹੜੀ ਹੈ ਉਹ ਇਹਨਾਂ ਦੇ ਸੰਪਰਦਾਇਕ ਏਜੰਡੇ ਦੇ ਖਿਲਾਫ ਖੁੱਲ੍ਹ ਕੇ ਸਾਨੂੰ ਨਜ਼ਰ ਆਈ ਜੋ NRC ਅਤੇ CAA ਦੇ ਖਿਲਾਫ ਸਾਨੂੰ ਨਜ਼ਰ ਆਈ ਜਿਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਜਿਵੇਂ ਲਕੀਰ ਦੇ ਆਰ ਖੜੀ ਹੋਵੇ ਲੇਕਿਨ ਇਹ ਵੀ ਸੱਚ ਹੈ ਕਿ ਜੋ ਇੰਡਸਟਰੀਅਲ ਲੈਵਲ ਦੇ ਉੱਤੇ ਪਾਲਿਸੀ ਸੀ ਉਹ ਮਮਤਾ ਬੈਨਰਜੀ ਨੇ ਕੋਈ ਵੱਖਰੀਆਂ ਨਹੀਂ ਜਿਹਦੇ ਕਰਕੇ ਟ੍ਰੇਡ ਯੂਨੀਅਨ ਦੀ ਕਾਰਵਾਈ ਨੂੰ ਲੈਫਟ ਦੀ ਜਿਹੜੀ ਵਰਕਰਾਂ ਦੇ ਨਾਲ ਖੜੇ ਹੋਣ ਦੇ ਸਵਾਲ ਨੂੰ ਹਮੇਸ਼ਾ ਮਮਤਾ ਬੈਨਰਜੀ ਜਾਂ ਕੋਈ ਵੀ ਸਰਮਾਏਦਾਰ ਪਾਰਟੀ ਕੋਈ ਵੀ ਸਰਮਾਏਦਾਰਾਂ ਦੀ ਨੁਮਾਇੰਦਾ ਪਾਰਟੀ ਜਿਹੜੀ ਹੈ ਉਹ ਕਦੇ ਸਹਾਰਦੀ ਨਹੀਂ ਉਹਨਾਂ ਨੂੰ ਲੱਗਦਾ ਵਰਕਰ ਆਰਗੇਨਾਈਜ਼ ਇੱਥੋਂ ਤੱਕ ਕਿ ਮੈਨੂੰ ਯਾਦ ਹੈ ਲੈਫਟ ਤੇ ਕਾਂਗਰਸ ਦੇ ਇਲਜ਼ਾਮ ਹੈ ਕਿ ਉਹ ਹਿੰਸਾ ਕਰਦੇ ਪਏ ਆ ਉਹ ਇਹ ਇਲਜ਼ਾਮ ਤੇ ਖੈਰ ਇਹ ਇਲਜ਼ਾਮ ਤੇ ਹਰ ਬੰਦ ਦੇ ਉੱਤੇ ਉਹਨੇ ਉਹਦੀਆਂ ਤਸਵੀਰਾਂ ਵੀ ਆਈਆਂ ਉਹ ਹਿੰਸਾ ਕੌਣ ਕਰਦਾ ਲੈਫਟ ਤੇ ਕਾਂਗਰਸ ਚੋਂ ਕਿਸੇ ਨੇ ਕੀਤੀ ਹੈ ਜਾਂ ਉਹਦੇ ਵਿੱਚ ਕੋਈ ਹੋਰ ਸ਼ਰਾਰਤੀ ਅਨਸਰ ਆਇਆ ਇਹਦਾ ਕਿਵੇਂ ਐਵੀਡੈਂਸ ਦੋਗੇ ਇਹ ਇਹ ਇਨਵੈਸਟੀਗੇਸ਼ਨ ਦੇ ਮਸਲੇ ਨੇ ਪਰ ਲੇਕਿਨ ਮੈਂ ਜ਼ਰੂਰ ਕਹਿੰਦਾ ਕਿ ਜਦੋਂ ਬੰਦ ਹੁੰਦੇ ਨੇ ਜਦੋਂ ਵੱਡੀਆਂ ਹੜਤਾਲਾਂ ਹੁੰਦੀਆਂ ਨੇ ਉਹਦੇ ਵਿੱਚ ਵਰਕਰ ਜਿਹੜੇ ਨੇ ਉਹ ਅੱਗੇ ਵੱਧ ਕੇ ਰਾਹ ਵੀ ਰੋਕਦੇ ਹੁੰਦੇ ਨੇ ਦਰਵਾਜ਼ੇ ਮਤਲਬ ਗੇਟ ਵੀ ਬੰਦ ਕੀਤੇ ਜਾਂਦੇ ਨੇ ਫੈਕਟਰੀ ਨੂੰ ਉਹਨਾਂ ਨੂੰ ਕੋਈ ਹਿੰਸਾ ਦੀ ਕਾਰਵਾਈ ਕਹਿੰਦਾ ਜਾਂ ਨਹੀਂ ਕਹਿੰਦਾ ਅਸੀਂ ਉਸ ਕਾਰਵਾਈ ਦੇ ਨਾਲ ਖੜੇ ਹਾਂ ਇਹ ਬੜਾ ਸਪਸ਼ਟ ਹੈ ਉਸ ਕਾਰਵਾਈ ਦੇ ਨਾਲ ਖੜੇ ਹਾਂ ਉਹ ਕਾਰਵਾਈ ਵਰਕਰਾਂ ਦਾ ਇੱਕ ਜੈਨੂਇਨ ਗੁੱਸੇ ਦੇ ਆਊਟਲੈਟ ਹੈ ਉਸ ਗੁੱਸੇ ਦਾ ਇੱਕੋ ਇੱਕ ਰੋਕਣ ਦਾ ਤਰੀਕਾ ਜਿਹਦੀ ਜ਼ਿੰਮੇਵਾਰੀ ਸਰਕਾਰ ਤੇ ਹੈ ਕਿ ਬੁਲਾਵੇ ਗੱਲ ਕਰੇ ਜਿਹੜੇ ਕੰਸਰਨ ਨੇ ਉਹਨਾਂ ਨੂੰ ਟੇਬਲ ਦੇ ਉੱਤੇ ਹੀ ਹੱਲ ਕਰੇ ਤਾਂ ਕਿ ਮਸਲਾ ਹੜਤਾਲ ਤੱਕ ਨਾ ਜਾਵੇ ਗਰਵਾ ਸਾਹਿਬ ਇਹਨਾਂ ਨੂੰ ਬੁਲਾ ਕੇ ਹੁਣ ਗੱਲ ਕਰਨੀ ਬਣਦੀ ਹੈ ਸਰਕਾਰ ਇਹ ਪਹਿਲ ਕਰੂਗੀ ਜਾਂ ਨਹੀਂ ਇਸ ਤਰ੍ਹਾਂ ਜਿਹੜੇ ਮੁਲਾਜ਼ਮ ਨੇ ਜਿਹੜੇ ਬਾਕੀ ਲੋਕ ਨੇ ਉਹਨਾਂ ਨਾਲ ਕਿਸਾਨਾਂ ਨਾਲ ਜ਼ਰੂਰ ਗੱਲ ਹੋਏਗੀ ਕੁਛ ਮੈਂ ਡਿਮਾਂਡਸ ਦੇਖ ਰਿਹਾ ਸੀ ਇਹਨਾਂ ਦੀਆਂ ਤੁਸੀਂ ਵੀ ਦਿਖਾ ਰਹੇ ਹੋ ਕਿਸਾਨਾਂ ਦੀਆਂ ਅਸੀਂ ਵੀ ਦਿਲੋਂ ਉਹਨਾਂ ਨਾਲ ਸਹਿਮਤ ਹਾਂ ਔਰ ਮੋਦੀ ਜੀ ਵੀ ਉਹ ਕਰਨਾ ਚਾਹੁੰਦੇ ਨੇ ਉਹ ਗੱਲ ਅਲੱਗ ਹੈਗੀ ਆ ਮਜ਼ਦੂਰਾਂ ਦੇ ਨਾਲ ਵੀ ਇਨਸਾਫ ਹੋਣਾ ਚਾਹੀਦਾ ਉਹ ਗੱਲ ਅਲੱਗ ਆ ਕਿਸਾਨ ਤਾਂ ਸਵਾਮੀਨਾਥਨ ਰਿਪੋਰਟ ਦੀ ਵੀ ਗੱਲ ਕਰਦੇ ਆ ਜਿਹਦੇ ਬਾਰੇ ਤੁਸੀਂ ਤਾਂ ਐਫੀਡੇਵਿਟ ਤੱਕ ਦੇ ਚੁੱਕੇ ਹੋ ਤੁਸੀਂ ਬਿਲਕੁਲ ਦਿੱਤਾ ਫਿਰ ਤੁਸੀਂ ਮੰਗਾ ਕਿੱਥੇ ਮੰਨੋਗੇ ਹੋਰ ਬਹੁਤ ਕੁਛ ਹੋਣ ਵਾਲਾ ਉਹਦੇ 'ਚ ਅਤੇ ਮੈਂ ਇਸ ਕਰਕੇ ਕਹਿੰਦਾ ਕਿ ਜਿਹੜਾ ਕੰਮ ਇਹ ਲੋਕ ਕਰ ਰਹੇ ਨੇ ਇਹ ਦੇਸ਼ ਨੂੰ ਤੋੜਨ ਦੀ ਸਾਜ਼ਿਸ਼ 'ਚ ਲੱਗੇ ਹੋਏ ਨੇ ਇਹ ਤਾਂ ਇਹ ਇਹਨਾਂ ਦਾ ਇੱਕ ਮਾਧਿਅਮ ਹੈਗਾ ਇਹਨਾਂ ਨੇ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰਵਾਉਣੀਆਂ ਉਹ ਕੋਈ ਗੱਲ ਨਹੀਂ ਇਹਨਾਂ ਨੇ ਦੇਸ਼ ਤੋੜਨਾ ਬਿਲਕੁਲ ਦੇਸ਼ ਇਹਨਾਂ ਦੇ ਫਿਰ ਦੇਸ਼ ਤੋੜੀ ਦੇ ਚਾਰਜਸ ਲਾਉਣੇ ਚਾਹੀਦੇ ਆ ਜਿਹੜੇ ਅੱਜ ਪ੍ਰੋਟੈਸਟ ਵਿੱਚ ਸ਼ਾਮਲ ਹੋਏ ਉਹ ਅੱਗੇ ਅੱਗੇ ਕਰਦੇ ਰਹਿਣਗੇ ਅਜਿਹੇ ਜਿਹੇ ਕੰਮ ਕਰਨਗੇ ਉਹ ਹੋ ਜਾਏਗਾ ਉਹ ਇਨਵੈਸਟੀਗੇਟਿੰਗ ਏਜੰਸੀਜ਼ ਦੇਖਣਗੀਆਂ ਸਾਰੀ ਗੱਲ ਹੈ ਜਦੋਂ ਦੇਸ਼ ਵਿਰੋਧੀ ਹੋਣ ਲੱਗ ਪਵੇ ਫਿਰ ਉੱਥੇ ਤੁਸੀਂ ਕੇਂਦਰ ਸਰਕਾਰ ਨੂੰ ਕੀ ਕਹੋਗੇ ਦੇਖੋ ਗੱਲ ਉਹਨਾਂ ਕੋਲ ਇੱਕੋ ਤਰਕ ਹੈ ਤੁਸੀਂ ਜਿਹੜਾ ਵੀ ਵਿਰੋਧੀ ਆਵਾਜ਼ ਚੁੱਕੋਗੇ ਉਹ ਦੇਸ਼ ਵਿਰੋਧੀ ਹੈ ਮੈਂ ਕਦੇ ਕੇਂਦਰ ਸਰਕਾਰ ਦੀ ਗੱਲ ਨਹੀਂ ਕਰਦਾ ਇਹ ਕੀ ਕਰਦੇ ਨੇ ਇਹਨਾਂ ਨੇ ਤਾਂ ਜੇ ਤੁਸੀਂ ਸਰਕਾਰ ਨੇ ਕੋਈ ਗਲਤ ਕਰਿਆ
पहला कहिंदे तुसीं सरकार विरोधी हो, फिर कहिंदे तुसीं देश विरोधी हो, फिर तुसीं मोदी जी दे नूं क्रिटिसाइज़ करता तो मोदी विरोधी हो के देश विरोधी हो गए, फिर जे तुसीं कोई होर माड़ी गल हो गई फिर तुसीं कहिंदे हो वी तुसीं तां देश दे तुसीं तां पाकिस्तान दे एजेंट हो। इहनां नूं कहिणा बड़ा सौखा है क्योंकि इहनां ने कदे ना देश दी आजादी च कोई हिस्सा पाया, अज देश भगत बने हुए ने, अंग्रेज़ जब राज करता सी उदों दी देश भगती दिखा देंदे। सो ये देश भगत बने हुए ने जिहड़ियां इन्होंने सीटों की गल करिए कमज़ोर होए हुए ने, फलाने कांग्रेस कमज़ोर हुई है होणगे, इन्हां दी दो सीटां ही सीगियां 1980 च, जे दो तो ये 306 ते पहुँच सकते हैं तो सा कोई भी पहुँच सकता। इंदिरा गांधी बुरी तरह हारी सी एमरजेंसी तो बाद, तो फिर मुड़ के 406 सीटां भी लईआं कांग्रेस ने। सो ये जी गल्लां तो पता लगता है, पर जब एक चंगे बंदे ना गैंग कहने की गल कर भी ग्रो सारे ग्रो एडा वड्डा देश दे विच बंद होया है, उन्हों जद एक हुक्मरान की पार्टी का बंदा कहे भी ग्रो ने, यदा मतलब उन्होंने उत्तों अड़े अड़े ये आ रही आपे तो कह नहीं सकता कोई कदा बंदा, तो जे वो ये ग्रो कहें ने ये ग्रो के तौर पर डील करके मैं जी बेनती करनी चाहना, साढ़े को डाकूमेंटरी प्रूफ ने, मैं जिम्मेवारी कह रहा भी किमें यह अंदर वड़ के ਉਹ ਜਿਹੇ ਕੱਪੜੇ ਪਾ ਕੇ ਇਹ ਹਿੰਸਾ ਕਰਦੇ ਨੇ। ਆਹ ਹੁਣ CA ਦੇ ਉੱਤੇ ਜਿੰਨੇ ਸਟੇਟਾਂ ਦੇ ਵਿੱਚ ਹਿੰਸਾ ਹੋਈ ਹੈ ਉਹਨਾਂ ਸਟੇਟਾਂ 'ਚ ਹੋਈ ਹੈ ਜਿੱਥੇ ਇਹਨਾਂ ਮੈਨੂੰ ਇੱਕ ਚੀਜ਼ ਸੁਣਾ ਦਿਓ ਗਰਗਰ ਸਾਹਿਬ, ਵੈਸਟ ਬੰਗਾਲ ਦੇ ਵਿੱਚ ਜੇ ਹਿੰਸਾ ਹੁੰਦੀ ਹੈ ਉਹਦੇ ਵਿੱਚ ਵੀ BJP ਦਾ ਰੋਲ ਹੈ? ਮੈਂ ਉੱਥੇ ਸਰਕਾਰ ਤਾਂ ਉਹਨਾਂ ਦੀ ਮਮਤਾ ਬੈਨਰਜੀ ਜਿਹੜੀ ਨਹੀਂ, ਤੁਸੀਂ ਕਦੇ ਬੰਦ ਦੀ ਗੱਲ ਨਾ ਕਰੋ, ਮੈਂ ਓਵਰਆਲ ਹਿੰਸਾ ਦੀ ਕਰਦਾ, ਕਿਤੇ ਕੋਈ ਕਿਤੇ ਨਾ ਕਿਤੇ ਜਿਹੜੇ ਉਹਦੇ ਵਿੱਚ ਸ਼ਾਮਲ ਨੇ ਈਵਨ ਸੱਚੇ ਸੁੱਚੇ ਬੰਦੇ ਵੀ ਹੋ ਸਕਦਾ ਹਿੰਸਕ ਵੀ ਹੋਵੇ, ਮੈਂ ਇਹ 'ਚ ਨਹੀਂ ਜਾਂਦਾ, ਉਹ ਇਨਵੈਸਟੀਗੇਸ਼ਨ ਹੋਏਗੀ, ਪਰ ਇਹ ਨਹੀਂ ਜਨਰਲ। ਜਦ ਹਿੰਸਾ ਦੀ ਪੈਟਰਨ ਦੇਖਦਾ, ਹਮੇਸ਼ਾ ਮੈਂ ਸਾਇੰਸ ਦਾ ਵਿਦਿਆਰਥੀ ਹਾਂ, ਮੈਂ ਇੱਕ ਪੈਟਰਨ ਦੇਖਦਾ, ਮੈਂ ਇੱਕ ਵਿਅਕਤੀਗਤ ਉਹਦੀ ਇਨਵੈਸਟੀਗੇਸ਼ਨ ਹੁੰਦੀ ਰਹੇਗੀ। ਤੁਹਾਨੂੰ ਸਰਕਾਰ ਸਪੋਂਸਰਡ ਹਿੰਸਾ? ਮੈਂ ਹਾਂ ਮੈਂ ਦੱਸਦਾ ਕਿਵੇਂ, ਮੈਂ ਡਾਕੂਮੈਂਟਰੀ ਦੱਸਦਾ CA ਦੇ ਵਿਰੁੱਧ, ਕਿਉਂਕਿ ਇਹਨਾਂ ਨੇ ਅੱਜ ਤੱਕ ਇੱਕ ਤਾਂ ਇਹਨਾਂ ਨੇ ਇਹ ਚੈਲੇਂਜ ਕਰਿਆ ਵੀ ਜਿਹੜੀਆਂ ਸਟੇਟਾਂ ਇਹਦੇ ਖਿਲਾਫ ਬੋਲ ਰਹੀਆਂ ਨੇ ਉਹਨਾਂ ਨੂੰ 245 ਧਾਰਾ ਪੜ੍ਹ ਲੈਣੀ ਚਾਹੀਦੀ ਹੈ, ਇਹ 5 ਤੋਂ 11 ਕਿਉਂ ਨਹੀਂ ਪੜ੍ਹਦੇ? ਜਿਹੜੀ ਚੀਜ਼ ਸੰਵਿਧਾਨ ਦੇ ਉਲਟ ਪਾਸ ਕਰੀ ਗਈ ਹੈ ਕਾਨੂੰਨ, ਉਹਨੂੰ ਕੋਈ ਸਟੇਟ ਨਾ ਕਰ ਸਕਦੀ ਹੈ, ਕਿਉਂਕਿ ਕੇਸ਼ਵ ਨਾਥ ਭਾਰਤੀ 'ਚ ਫੈਸਲਾ ਹੋ ਗਿਆ, ਪਰ ਇਹ ਥਰੈਟ ਕਰ ਰਹੇ ਨੇ। ਦੂਜੀ ਗੱਲ ਜਿੰਨਾਂ ਸਟੇਟਾਂ 'ਚ CA ਦੇ ਕਰਕੇ ਵਾਇਲੈਂਸ ਹੋਈ ਹੈ, ਉਹ ਵਾਇਲੈਂਸ ਦਿੱਲੀ 'ਚ ਹੋਈ ਹੈ ਤਾਂ ਪੁਲਿਸ ਦਿੱਲੀ ਦੀ ਇਹਨਾਂ ਦੇ ਹੱਥ 'ਚ ਹੈ, UP 'ਚ ਹੋਈ ਹੈ, ਜਿੱਥੇ ਜਿੱਥੇ ਇਹਨਾਂ ਦਾ ਰਾਜ ਉੱਥੇ ਹੋਈ ਹੈ, ਦੂਜੀ ਥਾਂ 'ਤੇ ਤਾਂ ਹੋਈ ਨਹੀਂ। ਜਿਹੜੇ ਬੰਦੇ ਐਜੀਟੇਸ਼ਨ ਕਰ ਰਹੇ ਨੇ ਉਹ ਵਾਇਲੈਂਟ ਹੁੰਦੇ ਹੋ, ਤਾਂ ਤੁਸੀਂ ਇਲਜ਼ਾਮ ਲਾਉਣਾ ਚਾਹੁੰਦੇ ਹੋ ਕਿ ਕੇਂਦਰ ਸਰਕਾਰ ਹਾਂ ਕੇਂਦਰ ਸਰਕਾਰ ਹਿੰਸਾ ਚਾਹੁੰਦੀ ਹੈ? ਬਿਲਕੁਲ, ਕਿਉਂਕਿ ਉਹਨੂੰ ਫਾਇਦਾ ਹੋ ਰਿਹਾ ਇਸ ਤੋਂ। ਅਗਲੀ ਗੱਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਥੇ ਅਸੀਂ ਕਿਸਾਨ ਭਵਨ 'ਚ ਕਰ ਰਹੇ ਸੀ, ਇਹਨਾਂ ਨੇ ਉੱਥੇ ਸਾਡੇ 'ਤੇ ਅੱਜ ਹਮਲਾ ਕਰਿਆ, ਬਾਅਦ ਦੇ ਵਿੱਚ ਗਮਲਿਆਂ ਨਾਲ ਤੋੜਤਾ, ਮੈਂ ਇਹਨਾਂ ਨੂੰ ਇੱਕ ਜਗ੍ਹਾ 'ਤੇ ਨਹੀਂ ਦੇਖਿਆ। ਇਹ ਤਾਂ ਬੰਦੇ ਨੂੰ ਗੱਲ ਨਹੀਂ ਕਰਨ ਦਿੰਦੇ। ਅੱਜ ਮੈਂ ਤੁਹਾਨੂੰ ਫੇਸਬੁੱਕ ਵਟਸਐਪ ਦਿਖਾ ਸਕਦਾ, ਇਹ ਗਾਲਾਂ ਕੱਢਣ ਤੱਕ ਜਾਂਦੇ ਨੇ, ਬਲਕਿ ਮੈਨੂੰ ਲਿਖਣਾ ਪੈਂਦਾ ਵੀ ਤੁਹਾਨੂੰ ਯਾਰ ਇਹੀ ਕੁਛ, ਮੈਂ ਕੁਛ ਨਹੀਂ ਹੋਰ ਕਹਿੰਦਾ, ਮੈਂ ਤੁਹਾਨੂੰ ਸਿਖਾਈ ਇਹੀ ਕੁਛ ਗਾਲਾਂ ਕੱਢਣੀਆਂ। ਸੋ ਜਦ ਬੰਦਾ ਗੁੰਡਾ ਗਰੋਹ ਦੱਸਣ ਲੱਗ ਜੇ ਹਰੇਕ ਨੂੰ, ਹਰੇਕ ਨੂੰ ਦੇਸ਼ ਦਾ ਗਦਾਰ ਦੱਸਣ ਲੱਗ ਜੇ, ਹਰੇਕ ਨੂੰ ਪਾਕਿਸਤਾਨ ਦੇ ਏਜੰਟ ਦੱਸਣ ਲੱਗ ਜੇ, ਕਿਸੇ ਨੂੰ ਟੁਕੜੇ ਗੈਂਗ ਕਹੀ ਜਾਵੇ, ਕਿਸੇ ਨੂੰ ਅਰਬਨ ਨਕਸਲ ਕਹਿ ਦੇ, ਕਿਸੇ ਨੂੰ ਅੱਤਵਾਦੀ ਕਹਿ ਦੇ, ਅਤੇ ਕਿਸੇ ਨੂੰ ਕਹਿ ਦੇ ਪਾਕਿਸਤਾਨ ਦਾ ਏਜੰਟ, ਫਿਰ ਉਹ ਮੁਲਕ ਦੇ ਵਿੱਚ ਉਹ ਕੱਲਿਆਂ ਦੇ ਉੱਤੇ ਕੋਈ ਮੋਹਰ ਨਹੀਂ ਲੱਗੀ ਹੋਈ, ਬਲਕਿ ਉਲਟੀ ਮੋਹਰ ਜ਼ਰੂਰ ਹੈ। ਜਿਨ੍ਹਾਂ ਨੂੰ ਇਹ ਟੁਕੜੇ ਗੈਂਗ ਫਲਾਣਾ ਕਹਿੰਦੇ ਨੇ, ਉਹਨਾਂ ਨੇ ਫਿਰ ਕੁਰਬਾਨੀਆਂ ਕਰੀਆਂ ਨੇ, ਉਹਨਾਂ ਜੱਥੇਬੰਦੀਆਂ ਨੇ, ਉਹਨਾਂ ਨੇ ਜੇਲ੍ਹਾਂ ਕੱਟੀਆਂ ਨੇ, ਫਾਂਸੀਆਂ ਚੱਲੀਆਂ ਨੇ, ਇਹਨਾਂ ਦੇ ਕਿਸੇ ਬੰਦੇ ਨੇ ਨਹੀਂ ਕਰੀ। ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਭਾਰਤ ਬੰਦ ਦਾ ਅਸਰ ਕਿੱਥੋਂ ਤੱਕ ਹੋਵੇਗਾ, ਸਰਕਾਰਾਂ ਤੱਕ ਇਹ ਅਸਰ ਪਹੁੰਚੇਗਾ, ਸਰਕਾਰਾਂ ਇਸ ਇਹਨਾਂ ਮੁੱਦਿਆਂ ਨੂੰ ਵਿਚਾਰੇਗੀ ਸੁਣੇਗੀ ਜਾਂ ਸਿਰਫ ਇਹ ਵਿਰੋਧ ਹੈ ਇੱਥੋਂ ਤੱਕ ਸੀਮਤ ਰਹਿ ਜਾਵੇਗਾ? ਪਰ ਇਹ ਪੈਨਲ ਇਹ ਕਹਿ ਰਿਹਾ ਹੈਗਾ ਕਿ ਇਹ ਵਿਰੋਧ ਪਹਿਲਾਂ ਵਰਗੇ ਵਿਰੋਧਾਂ ਵਾਲਾ ਨਹੀਂ ਹੈਗਾ, ਇਸ ਵਿਰੋਧ ਦੇ ਵਿੱਚੋਂ ਕੁਝ ਨਵਾਂ ਨਿਕਲੇਗਾ। ਨਵਾਂ ਕੀ ਨਿਕਲੇਗਾ, ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਪੁੱਛੂੰਗਾ ਅਤੇ ਸ਼ਾਇਦ ਕੁਝ ਨਵਾਂ ਨਿਕਲੇ ਜ਼ਰੂਰ। ਇਹ ਸਵਾਲ ਇੱਕੋ ਬੱਚੇ, ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਵਿਰੋਧ ਵਿੱਚ ਭਾਰਤ ਬੰਦ ਦੇ ਸੱਦੇ ਦੀ ਚੇਤਾਵਨੀ ਕੀ ਹੈਗੀ ਹੈ? ਕੇਂਦਰਾ ਸਾਹਿਬ, ਤੁਸੀਂ ਬਿਊਰੋਕਰੇਸੀ 'ਚ ਵੀ ਬਹੁਤ ਕੰਮ ਕੀਤਾ ਹੈਗਾ, ਤੁਸੀਂ ਸਿਆਸਤਦਾਨਾਂ ਨਾਲ ਵੀ ਰਹੇ ਹੋ, ਤੁਸੀਂ ਕਹਿੰਦੇ ਮੈਨੂੰ ਤਜਰਬਾ ਹੀ ਬਹੁਤ ਹੈਗਾ, ਤੁਸੀਂ ਸਿਆਸਤਦਾਨਾਂ ਨੂੰ ਵੀ ਚੰਗੀ ਤਰ੍ਹਾਂ ਦੇਖ ਲਿਆ, ਨੇੜੇ ਵੀ ਦੇਖ ਲਿਆ, ਖੁਦ ਵੀ ਸਿਆਸਤ ਕਰ ਲਈ, ਕੇਂਦਰਾ ਸਾਹਿਬ ਸਵਾਲ ਇਹ ਹੈਗਾ ਬੰਦ ਦੇ ਸੱਦਿਆਂ ਨਾਲ ਜਾਂ ਬੰਦ ਕਰਾਉਣ ਦੇ ਨਾਲ ਦੇਸ਼ ਦੀ ਸਿਆਸਤ ਦੇ ਵਿੱਚ ਸੱਤਾ ਦੇ ਵਿੱਚ ਕੋਈ ਪਰਿਵਰਤਨ ਹੁੰਦਾ ਜਾਂ ਨਹੀਂ, ਕਿਉਂਕਿ ਇਹ ਤੋਂ ਬਾਅਦ ਹੋਰ ਇਲੈਕਸ਼ਨ ਵੀ ਡਿਊ ਹੈਗੀ ਆ, ਦਿੱਲੀ ਵੀ ਆ ਰਿਹਾ ਨੇੜੇ। ਦੇਖੋ ਇਹਨਾਂ ਜਿਹੜਾ ਅੱਜ ਦਾ ਬੰਦ ਹੈ ਨਾ, ਇਹ ਇੱਕ ਬੜਾ ਦੇਖੋ ਇਹ ਜੇ ਅੱਖਾਂ ਬੰਦ ਕਰ ਲਓ ਕਬੂਤਰ ਤਾਂ ਬਿੱਲੀ ਇਹ ਨਹੀਂ ਕਿ ਚਲੀ ਜਾਂਦੀ ਹੈ, ਉਹ ਇੱਕ ਵਾਰੀ ਦਿਸਣੋਂ ਬੰਦ ਹੋ ਜਾਂਦੀ ਹੈ, ਪਰ ਉਦੋਂ ਦਿਸਣੋਂ ਬੰਦ ਹੁੰਦੀ ਜਦੋਂ ਝੋਟਾ ਮਾਰਨ ਲੱਗਦੀ ਹੈ, ਉਹ ਇੱਕ ਮੂਵਮੈਂਟ ਹੁੰਦੀ ਜਦੋਂ ਕਬੂਤਰ ਦਾ ਆਖਰੀ ਟਾਈਮ ਹੁੰਦਾ। ਇਹਦੇ ਵਿੱਚ ਇੱਕ ਚੇਤਾਵਨੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਗਿਆ, ਮੈਂ ਵਧਾਈ ਦਿੰਦਾ, ਇਹਦੇ 'ਚ ਕਿਸਾਨ ਵੀ ਹੈ, ਬੇਜ਼ਮੀਨੇ ਜ਼ਮੀਨੇ ਮੈਂ ਮਜ਼ਦੂਰਾਂ ਨੂੰ ਬੇਜ਼ਮੀਨੇ ਕਿਸਾਨ ਕਹਿੰਦਾ, ਜਿਹੜੇ ਮਜ਼ਦੂਰੀ ਕਰਦੇ ਉਹ ਵੀ ਕਿਸਾਨੀ ਹੈ,
पर मैं नहीं कहता कि वह जिमीदार से फलाना बेजमीन इस तरह मजदूर जरा है कारखाने का मजदूर है बैंकों के जोड़े इंपलॉइज है सब तो वही गल है स्टूडेंट्स जोड़े ने देखो स्टूडेंट्स जोड़े ने वो तब्दीली जे तुम कि फासिस्ट भी पढ़ो ना फासिजम भी हिटलर के बारे भी पढ़ो तो वह स्टूडेंट्स जिन्ह ने उन्होंने चक्या नौजवान से जे नौजवान तो स्टूडेंट किसी जथेबंदी तो हट के नाम ले लिया हिटलर का जो असी कोई भी डिबेट करते हिटलर का जिक्र क्यों हो रहा बार बार मैं इस करके असी अपने देश का जिक्र करते हिटलर तक इस करके करदा कि सब तो वड्डी दुनिया दे विच सब तो वध फिरका प्रस्ती दे नां ते बंदे मारन वाला वह बंदा सी इस करके उहदा नां लिया जांदा है वह भी देखो आप जो किसी के भोग ते जांदे आ ना उहदी अंत अरदास शांति फलाना आप भुल जांदे आपकी मौत उस वेले इस करके इस धरती के उत्ते साधां दे भेस दे विच लोकां ने एरोगेंस दे विच साधां दे चौंकां च खड़ा के गुरु तेग बहादुर साहब का सीस वड़ता सी पढ़ता सी कि नहीं सर साथ दे पेश सी गुरु तेग बहादुर साहब कोई तलवार नहीं सी कोई हथियार नहीं सी पर वो वड़न वाले कित्थे रह गए उन्होंने आपका बीनाश कर लिया इस करके कदे भी फासिस्ट लोगों को यह सोचना चाहिए जो भी फासिस्ट ने सिर चक्या वो अखीरली सरी होंगी उन्होंने बस उस बाद नहीं आते गरेवाल साहब एक इन्होंने बड़ी इंपोर्टेंट गल की है मिस्टर किंगरा ने उन्हें वो फैक्ट भी है जो स्टूडेंट उठता है ना फिर चंगे भले की कुर्सी हिल जाती है चंगे भले का सिंघासन हिल जाता है तुम्हें हम स्टूडेंट्स तो डर लगन लग पाया क्योंकि जिस तरीके चेतावनियां देने पे हो जिस तरीके इतने भी ग्रोह की गल की है जिस तरीके ये किया कि तनखावां कट लिया जाएगियां इहदा मतलब जो तुम डर क्यों जो डरा रहे हो इस तरह पहली गल तो असी लोगों कोई धमका नहीं रहे साढ़े 3 करोड़ वर्कर मैदान दे विच उतर रहे हैं और असी लोगों नूं जाके समझा रहे हैं कि ये जिहड़े लोग ने यह की चाहते हैं और की करना चाहते हैं तो असी की कर रहे हैं वो सच्चाई लोगों के सामने आ जानी है इन्हां दी इन्नी ताकत नहीं है कि साडी एड्डी वड्डी फौज के सामने ये लोगों नूं गुमराह करके देश का नुकसान कर सकन वो असी समझाउण च बिल्कुल कामयाब होंगे चंद दिनों की गल है तुहानूं हजे भी लगता कि लोगों नूं गुमराह कर रहे हैं हजे भी लगता बिल्कुल अजे अज भी ਇਹਨਾਂ ਦੇ ਨਾਲ ਜਿਹੜੇ ਸਟੂਡੈਂਟਾਂ ਦੀ ਗੱਲ ਕਰਦੇ ਇਹ ਚੰਦ ਸਟੂਡੈਂਟ ਨੇ ਇਹ ਯੂਨੀਵਰਸਿਟੀਆਂ ਦੇ ਅੰਦਰ 2-3 ਹਜ਼ਾਰ ਲੋਕ ਨੇ ਜ਼ਿਆਦਾ ਨਹੀਂ ਹੈ ਤੇ ਫਿਰ ਤੁਸੀਂ ਯੂਨੀਵਰਸਿਟੀ ਜੇ ਯੂਨੀਵਰਸਿਟੀਆਂ ਵਿੱਚ ਇਹ ਸਾਰਾ ਕੁਝ ਕਰਦੇ ਪਏ ਯੂਨੀਵਰਸਿਟੀਆਂ ਵਿੱਚ ਇਹ ਸਭ ਕੁਝ ਕਰਦੇ ਪਏ ਗਰੇਵਾਲ ਸਾਹਿਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਲਾ ਦਿਓ ਨਾ ਕਿਉਂਕਿ ਜੇ ਉਹ ਨਾਕਾਮਯਾਬ ਹੈ ਕੋਈ ਨਵਾਂ ਲਾ ਦਿਓ ਤੁਹਾਡੇ ਕੋਲ ਤਾਂ ਇੰਨੇ ਬੰਦੇ ਆ ਨਵੇਂ ਵਿਵਸਥਾ ਹੈਗੀ ਉਸ ਦੇ ਮੁਤਾਬਕ ਲੱਗਦੇ ਰਹਿਣਗੇ ਉਹ ਗੱਲ ਅਲੱਗ ਹੈਗੀ ਇਹਦੇ ਤੇ ਇੱਕ ਗੱਲ ਮੈਂ ਇੱਕ ਗੱਲ ਕਰੂੰਗਾ ਮੈਨੂੰ ਉਸ ਅਰਥਸ਼ਾਸਤਰੀ ਦਾ ਨਾਂ ਦੱਸ ਦੇਣ ਜੀ ਹਰਜੀਤ ਸਿੰਘ ਗਰੇਵਾਲ ਸਾਹਿਬ ਜਿਹੜੇ ਅਰਥਸ਼ਾਸਤਰੀ ਨੇ ਭਾਰਤ ਦੀ ਆਰਥਿਕ ਸਥਿਤੀ ਦੀ ਪ੍ਰਸ਼ੰਸਾ ਕੀਤੀ ਹੋਵੇ ਭਾਵੇਂ ਇਹਨਾਂ ਦਾ ਹੀ ਲਾਇਆ ਹੋਵੇ ਉਹ ਇਕਨੋਮਿਕ ਐਡਵਾਈਜ਼ਰ ਇੱਕ ਬੰਦੇ ਦਾ ਨਾਂ ਦੱਸ ਦੇਣ ਮੈਨੂੰ ਕਿਸੇ ਦਾ ਵੀ ਮੈਂ ਇਹਨਾਂ ਦੇ ਹੁਣੇ ਹੱਥ ਖੜੇ ਕਰਦਾ ਉਸ ਸਵਾਲ ਦਾ ਜਵਾਬ ਨਹੀਂ ਹੈਗਾ ਕੇਂਦਰ ਸਾਹਿਬ ਮੈਂ ਇਹ ਕਹਿਣਾ ਚਾਹ ਰਿਹਾ ਇੱਕ ਸਰਕਾਰ ਨੂੰ 4-5 ਸਾਲ ਪਹਿਲਾਂ ਪੂਰੇ ਕਰ ਲਏ ਅਗਲਾ ਟਰਮ ਜਿਹੜੀ ਹੈਗੀ ਸਰਕਾਰ ਕੱਟ ਰਹੀ ਹੈ ਅਤੇ ਹੁਣ ਆ ਕੇ ਉਹਨੂੰ ਇਹ ਲੋੜ ਮਹਿਸੂਸ ਹੁੰਦੀ ਹੈ ਕਿ 3 ਕਰੋੜ ਬੰਦਿਆਂ ਨੂੰ ਪ੍ਰਚਾਰ ਦੇ ਉੱਤੇ ਲਾਉਣਾ ਇਹ ਤੋਂ ਬਾਅਦ ਇਹ ਤੋਂ ਬਿਨਾਂ ਉਹਨਾਂ ਨੇ ਅਰਬਾਂ ਹੀ ਰੁਪਈਆ ਜਿਹੜਾ ਹੈਗਾ ਉਹ ਆਪਣੇ ਅਭਿਆਨਾਂ ਦੇ ਉੱਤੇ ਖਰਚ ਤਾਂ ਆਲਰੇਡੀ ਉਹਨਾਂ ਨੇ ਵੱਡੇ ਵੱਡੇ ਪੋਸਟਰ ਛਾਪ ਕੇ ਅਖਬਾਰਾਂ 'ਚ ਐਡਾਂ ਦੇ ਕੇ ਟੀਵੀ ਦੇ ਉੱਤੇ ਐਡਾਂ ਦੇ ਕੇ ਉਹ ਸਾਰਾ ਕੁਝ ਕਰ ਲਿਆ ਉਹਦੇ ਬਾਵਜੂਦ ਹਿੰਦੁਸਤਾਨ ਦੇ ਲੋਕਾਂ ਨੂੰ ਲੱਗ ਹੀ ਨਹੀਂ ਰਿਹਾ ਵੀ ਸਰਕਾਰ ਕੁਝ ਕਰ ਪਾ ਰਹੀ ਹੈ इस गल क्यों नहीं समझ रहे हिंदुस्तान के अज 25 करोड़ के करीब जो वर्कर्स ने वो किसी ना किसी रूप से इस स्ट्राइक मैं समझ रही भारत कौन है भारत मैं मैं इतने गल कर रहा कि जे हिंदुस्तान के करोड़ों लोग भारत नहीं है फिर होर भारत कौन है जे इन्हों अज भी यह लोड़ महसूस हो रही है भी करोड़ों के अपने वर्कर्स न इनडॉक्ट्रीनेट करके उन्होंने तड़के उठ के शाखा के टीका ला के तोड़ देंगे ने बंद इन्हों हले दसना पैना घर घर जाके भी बई सरकार कुछ कर रही है सर लोगों वस्तुओं के रेट घटा दो ਜਿਉਣ ਦੀ ਕੀਮਤ ਘਟਾ ਦਿਓ ਲੋਕਾਂ ਨੂੰ ਰੁਜ਼ਗਾਰ ਪੈਦਾ ਕਰ ਦਿਓ ਲੋੜ ਹੀ ਨਹੀਂ ਤੁਹਾਨੂੰ ਬੰਦੇ ਭੇਜ ਕੇ ਦਿਖਾਉਣ ਦੀ ਲੋੜ ਹੀ ਨਹੀਂ ਤੁਹਾਨੂੰ ਕਰੋੜਾਂ ਬੰਦਿਆਂ ਦਾ ਕੰਮ ਛਡਾ ਕੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਲਾਵੋ ਵੀ ਜਾ ਕੇ ਲੋਕਾਂ ਨੂੰ ਦੱਸੋ ਵੀ ਮੋਦੀ ਚੰਗਾ ਕੰਮ ਕਰ ਰਿਹਾ ਬਈ ਮੋਦੀ ਚੰਗਾ ਕੰਮ ਕਰੇ ਦਿਸੇਗਾ ਦਿਸੇਗਾ ਲੋਕ ਨਹੀਂ ਜਾਣਗੇ ਹੜਤਾਲਾਂ ਦੇ ਵਿੱਚ ਲੋਕ ਨਹੀਂ ਸਾਨੂੰ ਜਵਾਬ ਦੇ ਦੇਣਗੇ ਲੋਕ ਕਹਿਣਗੇ ਨਹੀਂ ਨਹੀਂ ਤੁਸੀਂ ਤਾਂ ਝੂਠ ਬੋਲਦੇ ਹੋ ਲੋਕ ਮੋਦੀ ਠੀਕ ਕਰ ਰਿਹਾ ਠੀਕ ਹੈ ਲੋਕ ਕਹਿਣਗੇ ਇਸ ਗੱਲ ਨੂੰ ਜੋ ਤੁਹਾਨੂੰ ਆਪਣੇ ਵਰਕਰਾਂ ਨੂੰ ਟੀਕਾ ਲਾ ਕੇ ਤੋਰਨਾ ਪੈਂਦਾ ਇਸ ਦਲੀਲ ਵਿੱਚ ਵਜਨ ਹੈਗਾ ਮੈਂ ਇੱਕ ਬਣਾ ਰਿਹਾ ਗਰਗਰ ਸਾਹਿਬ ਮੈਨੂੰ ਇੱਕ ਚੀਜ਼ ਸਮਝਾਓ ਜਿਹੜਾ 3 ਕਰੋੜ ਤੁਹਾਡਾ ਵਰਕਰ ਜਾਊਗਾ ਉਹਨਾਂ ਤੇ ਕੋਈ ਖਰਚਾ ਵੀ ਆਣਾ ਪਾਰਟੀ ਦਾ ਖਰਚਾ ਕੋਈ ਸਰਕਾਰ ਦਾ ਖਰਚਾ ਸਭ ਬੇਰੁਜ਼ਗਾਰ ਨੇ ਛੋਲੇ ਤੇ ਗੁੜ ਖਾਂਦੇ ਆ ਸਭ ਬੇਰੁਜ਼ਗਾਰ ਨੇ ਸਭ ਆਪਣਾ ਰੁਜ਼ਗਾਰ ਇਹ ਬੇਰੁਜ਼ਗਾਰਾਂ ਨੂੰ ਕੰਮ ਦੇਣਾ ਇਹਨਾਂ ਨੇ ਤੁਹਾਡੇ ਲੋਕਾਂ ਦੀ ਤਰ੍ਹਾਂ ਬਾਹਰੋਂ ਪੈਸਾ ਨਹੀਂ ਆਉਂਦਾ ਉਹਨਾਂ ਨੂੰ ਔਰ ਸਾਨੂੰ ਇਹ ਪਤਾ ਮਾਰਕਸਿਸਟ ਲੈਨਿਨਿਸਟ ਕਿਸ ਤਰ੍ਹਾਂ ਕਿਸਾਨਾਂ ਨੂੰ ਮਾਲ ਵਿੱਚ ਖਰਾਬ ਕਰਨ ਪਿਛਲੇ 7-8 ਸਾਲ ਤੋਂ ਲੱਗੇ ਹੋਏ ਆ ਚਲੋ ਗਰੇਵਾਲ ਸਾਹਿਬ ਆਪ ਪਰਿਵਾਰਾਂ ਨੂੰ ਮੈਂ ਤੁਹਾਡੀ ਦਲੀਲ ਖਰਾਬ ਕਰ ਰਹੇ ਕਿਸਾਨ ਗਰੇਵਾਲ ਸਾਹਿਬ ਮੈਂ ਤੁਹਾਡੀ ਦਲੀਲ ਨਾਲ ਅੱਗੇ ਵਧਦਾ ਕਿ ਇਹਨਾਂ ਨੂੰ ਬਾਹਰੋਂ ਪੈਸਾ ਆਉਂਦਾ
जे बाहरों इन्हों नजायज़ पैसा आता तो आपके कोल इन्ने कानून है ई डी होर जो ला एनफोर्समेंट एजेंसियां है तुहाडे कोल हैगियां इन्हों चक के दो अंदर इन्हों बहुत सारे लोग पकड़े जाते हैं कदों पकड़िया गया कोई लेकिन एक गल बड़ी स्पष्ट हुई कि नोटबंदी तो ठीक पहला अरबां रुपयां दी जमीन भारतीय जनता पार्टी ने खरीदी हर जिले दे विच पार्टी भारतीय जनता पार्टी कोल फाइव स्टार दफ्तर है इत्थे चंडीगढ़ दे विच पंचकुला पंचकुला दे विच चंडीगढ़ दे मैं कह रहा पंचकुला दे विच एड्डी वड्डी कंस्ट्रक्शन जिहड़ी हैगी हाले तक खत्म नहीं होई पिछले 3 करोड़ 3 सालां तों चल रही है कंस्ट्रक्शन जिहड़ी हैगी है मल्टी स्टोरी 5 स्टार लेवल दा ऑफिस जिहड़ा हैगा ओह बन रहा है दिल्ली दे विच इन्हां ने रिप्लेस कीता हुणे पिछले दिनां दे विच करोड़ां रुपया ला के जिहड़ा हैगा नवां भवन जिहड़ा हैगा दिल्ली दे विच इन्हां ने खड़ा कीता ठीक है अरबां रुपया पैसा इन्हां कोल आ रहा मैं कहना इह सिर्फ बाहरों नहीं ਇਹ ਦੇਸ਼ ਦੇ ਅੰਦਰੋਂ ਦੇਸ਼ ਨੂੰ ਖੋਖਲਾ ਕੀਤਾ ਇਹਨਾਂ ਨੇ ਨੋਟਬੰਦੀ ਚੋਂ ਪੈਸਾ ਕਮਾਇਆ ਇਹਨਾਂ ਨੇ ਜੀਐਸਟੀ ਲਾ ਕੇ ਉਹ ਵਪਾਰੀਆਂ ਦੀ ਜਿਹੜੀ ਮਤਲਬ ਵਿੱਚ ਕੱਢੀ ਆ ਉਹਦੇ ਨਾਲ ਪੈਸਾ ਕਮਾਇਆ ਛੋਟੀ ਜੀ ਗੱਲ ਕਹਾਂਗਾ ਇੱਕ ਤਾਂ ਜਦ ਇੱਕ ਪਾਸੇ 25 ਕਰੋੜ ਨੇ ਅੱਜ ਬੰਦ ਕਰਤਾ ਹਰ ਪੰਜਵਾਂ ਸੱਤਵਾਂ ਬੰਦਾ ਉਹਦੇ ਬਿਲਕੁਲ ਗਲਤ ਚਲੋ ਕੋਈ ਨਹੀਂ ਤੁਹਾਡਾ ਗਲਤ ਤੁਹਾਡੇ ਆਪਣੇ ਨੇ ਸਾਡੇ ਆਪਣੇ ਅੰਕੜੇ ਨੇ ਇਹ ਤਾਂ ਸੈਪਰੇਟ ਇਸ਼ੂ ਹੈ ਇੱਕ ਪਾਸੇ ਇਹਨਾਂ ਦਾ 3 ਕਰੋੜ ਬੰਦਾ ਜਾ ਕੇ ਵੀ ਜਿਹਨੂੰ 3 ਕਰੋੜ ਬੰਦਾ ਭੇਜਣਾ ਪੈ ਰਿਹਾ ਹੈ ਹਰ 45 ਬੰਦਿਆਂ ਪਿੱਛੇ ਇੱਕ ਬੰਦਾ ਉਹ ਕਿੰਨਾ ਕੁ ਉਹਨੂੰ ਕਨਵਿੰਸ ਕਰ ਲੇਗਾ ਕਨਵਿੰਸ ਕਰਨ 'ਚ ਹੋਣੀ ਚਾਹੀਦੀ ਹੈ ਇੱਕ ਕਮਿਟਮੈਂਟ ਉਹਨਾਂ ਦੀ ਕਮਿਟਮੈਂਟ ਹੈ ਕਮਿਊਨਲ ਕਮਿਟਮੈਂਟ ਨੂੰ ਲੋਕ ਨਹੀਂ ਸੁਣਦੇ ਦੂਜੀ ਗੱਲ ਉਹਨਾਂ ਦੀ ਕਮਿਟਮੈਂਟ ਕੀ ਹੈ ਮੋਦੀ ਦੇ ਗੁਣ ਗਾਉਣੇ ਮੋਦੀ ਦਾ ਦਿਖਾਉਣ ਨੂੰ ਤਾਂ ਕੁਛ ਹੈ ਨਹੀਂ ਮੇਰਾ ਮਰੀਜ਼ ਠੀਕ ਨਾ ਹੋ ਰਿਹਾ ਹੋਵੇ ਉਹਨੂੰ ਟੱਟੀਆਂ ਉਲਟੀਆਂ ਬੁਖਾਰ ਲੱਗਿਆ ਪਿਆ ਹੋਵੇ ਮੇਰੇ ਹਾਊਸ ਸਰਜਨ ਹੋਰ ਜਿੰਨਾ ਮਰਜ਼ੀ ਉਹਨੂੰ ਕਹੀ ਜਾਣ ਰਿਸ਼ਤੇਦਾਰ ਨੂੰ ਕਿੰਨੇ ਨੇ ਨਹੀਂ ਠੀਕ ਹੋ ਰਿਹਾ ਉਹ ਕਿਵੇਂ ਮੰਨ ਲੈਣਗੇ ਉਹਨਾਂ ਦੇ ਸਾਹਮਣੇ ਦਿਖਦਾ ਨਾ ਉਹਨਾਂ ਨੂੰ ਸਾਹਮਣੇ ਦਿਖਦੇ ਵੀ ਤਾਂ ਮਰ ਰਿਹਾ ਯਾਰ ਇਹ ਊਂ ਹੀ ਕਹੀ ਜਾਂਦਾ ਮੈਂ ਹੋਵਾਂ ਜਿੱਡਾ ਮਰਜ਼ੀ ਵੱਡਾ ਡਾਕਟਰ ਮੈਂ ਹੋਵਾਂ ਦੂਜੀ ਗੱਲ ਅੰਕੜਿਆਂ ਦੀ ਸਵਾਲ ਜਿਹੜੀ ਕਹਿੰਦੇ ਨੇ ਇਹਨਾਂ ਦਾ ਆਪਦਾ ਲਾਇਆ ਹੋਇਆ ਉਰਜਿਤ ਪਟੇਲ ਉਹ ਕਹਿ ਕੇ ਗਿਆ ਕਿ ਮੈਂ ਦੱਸੋ ਕੀ ਦੱਸਾਂ ਕਿੰਨੇ ਨੋਟ ਛਪੇ ਨੇ ਸੈਂਟਰਲ ਬੈਂਕ ਕੋਲ ਤਾਂ ਪੈਸੇ ਆਏ ਹੀ ਨਹੀਂ ਇਕਰਾਰਾ ਨੇ ਇਨਕੁਆਇਰੀ ਉਹਦੀ ਉਰਜਿਤ ਪਟੇਲ ਨੇ ਕਿਹਾ ਮੈਂ ਨਹੀਂ ਕਹਿ ਰਿਹਾ ਉਰਜਿਤ ਪਟੇਲ ਨੇ ਗੱਲ ਕਹੀ ਆ ਨਹੀਂ ਨਹੀਂ ਪਲੈਨਿੰਗ ਕਮਿਸ਼ਨ ਦੇ ਵਾਈਸ ਚੇਅਰਮੈਨ ਨੇ ਕਹੀ ਹੈ ਕਹਿਣਾ ਜੀ ਉਹਨਾਂ ਨੇ ਕਮੇਟੀ 'ਚ ਕਹੀ ਇਹਨਾਂ ਦਾ ਲਾਇਆ ਹੋਇਆ ਉਹਨਾਂ ਨੇ ਕਮੇਟੀ 'ਚ ਕਹੀ ਹੈ ਕਿ ਮੈਂ ਕਿਵੇਂ ਦੱਸਾਂ ਉਹਦੀ ਇਨਕੁਆਇਰੀ ਕਰਾ ਦਿੰਦੇ ਵੀ ਯਾਰ ਫਿਰ ਇਹ ਨੋਟ ਗਏ ਕਿੱਥੇ ਇਹ ਬਿਨਾਂ ਦਰਜ ਹੋਏ ਸੈਂਟਰਲ ਬੈਂਕ 'ਚ ਨੋਟ ਕਿਵੇਂ ਛਪ ਗਏ ਸੋ ਇਹ ਗੱਲਾਂ ਜਿਹੜੀਆਂ ਬੜੀਆਂ ਹੀ ਸੌਖੀਆਂ ਨੇ ਇਹ ਬੜਾ ਹੀ ਸੌਖਾ ਹੈ ਕਹਿਣਾ ਕਿਉਂ ਇਹ ਗੋਲਡ ਸ਼ਿਫਟ ਕਰਦੇ ਨੇ ਮੈਂ ਛੋਟੀ ਜੀ ਗੱਲ 'ਤੇ ਉਹਨਾਂ ਲੋਕ ਕਿਉਂ ਦੁਖੀ ਨੇ ਨੋਟਬੰਦੀ ਕਿਉਂਕਿ ਇਹ ਅੱਜ ਦਾ ਜਿਹੜਾ ਬੰਦ ਹੈ ਇਹ ਨੋਟਬੰਦੀ ਨਾਲ ਵੀ ਜੁੜਿਆ ਹੋਇਆ ਇਹ ਬੰਦ GST ਨਾਲ ਵੀ ਜੁੜਿਆ ਹੋਇਆ ਨੋਟਬੰਦੀ ਵੇਲੇ ਇਹਨਾਂ ਨੇ 3 ਗੋਲ ਰੱਖੇ ਕਿ ਜੀ ਅਸੀਂ ਕਾਲਾ ਧਨ ਬਾਹਰ ਕੱਢਾਂਗੇ ਅਸੀਂ ਜਿਹੜੇ ਕਾਊਂਟਰਫੀਟ ਨੋਟ ਨੇ ਜਾਣ ਕੇ ਨਕਲੀ ਨੋਟ ਉਹ ਖਤਮ ਕਰਾਂਗੇ ਅਸੀਂ ਅੱਤਵਾਦ ਖਤਮ ਕਰਾਂਗੇ ਇਹਨਾਂ ਤਿੰਨਾਂ 'ਚੋਂ ਇੱਕ ਵੀ ਚੀਜ਼ ਇਹਨਾਂ ਨੇ ਖਤਮੇ 2000 ਦੇ ਨੋਟ ਨਾਲ ਦੇ ਇੱਥੇ ਤਰਨ ਤਾਰਨ 'ਚ ਨਿਕਲਦੇ ਰਹੇ ਜਿੰਨੇ ਹੁਣ ਫੜੇ ਗਏ ਨੇ ਉਹਦਾ ਕੋਈ ਅੰਤ ਨਹੀਂ ਦੂਜੀ ਗੱਲ ਇਹਨਾਂ ਨੇ ਕਿਹਾ ਵੀ ਅਸੀਂ ਉਹ ਕਾਲਾ ਧਨ ਬਾਹਰ ਕੱਢਾਂਗੇ 16,43,000 ਕਰੋੜ ਦੇ ਨੋਟ ਇਹਨਾਂ ਨੇ ਆਪ ਕਿਹਾ ਵੀ 500 ਤੇ 1000 ਦੇ ਨੋਟ ਨੇ ਇਹਨਾਂ ਦੀ ਸੈਂਟਰਲ ਬੈਂਕ ਨੇ ਕਿਹਾ ਅਤੇ 16,31,000 ਕਰੋੜ ਦੇ ਨੋਟ ਵਾਪਸ ਜਮ੍ਹਾਂ ਹੋ ਗਏ ਇਹ ਵੀ ਇਹਨਾਂ ਦੀ ਬੈਂਕ ਕਹਿੰਦੀ ਹੈ ਕਿੱਥੇ ਗਏ ਹੋਰ ਲਾਸਟ ਕਮੈਂਟ ਤੁਹਾਡੇ ਤੋਂ ਲੈਣਾ ਮੈਂ ਚਰਚਾ ਸਮਾਪਤ ਕਰਨੀ ਹੈ ਕੋਈ ਇੱਕ ਸ਼ਖਸ ਅਜਿਹਾ ਤੁਸੀਂ ਆਪਣਾ ਗਿਣਾ ਦਿਓ ਜਿਨ੍ਹਾਂ ਨੇ ਤੁਹਾਡੀਆਂ ਆਰਥਿਕ ਨੀਤੀਆਂ ਦੀ ਪ੍ਰਸ਼ੰਸਾ ਕੀਤੀ ਹੋਵੇ ਮਿਸਟਰ ਕੇਂਗਰਾ ਦਾ ਸਵਾਲ ਸੀਗਾ ਇਸ ਸਵਾਲ ਦੇ ਨਾਲ ਮੈਂ ਡਿਬੇਟ ਐਂਡ ਕਰਨੀ ਹੈ ਕੋਈ ਇੱਕ ਬੰਦਾ ਗਿਣਾ ਦਿਓ ਚਾਹੇ ਤੁਸੀਂ ਉਰਜਿਤ ਪਟੇਲ ਦਾ ਜ਼ਿਕਰ ਕਰ ਲਓ ਚਾਹੇ ਸੁਬ੍ਰਮਣਿਅਮ ਸਵਾਮੀ ਲੈ ਲਓ ਇਹਨਾਂ ਦਾ ਸਵਾਮੀ ਦਾ ਜ਼ਿਕਰ ਕਰ ਲਓ ਚਾਹੇ ਤੁਸੀਂ ਅਰਵਿੰਦ ਸੁਬ੍ਰਮਣਿਅਮ ਦਾ ਗੱਲ ਕਰ ਲਓ ਕੋਈ ਲੈ ਲਓ ਹਾਂ ਜਿਹੜਾ ਬੰਦਾ ਇਹ ਕਹਿਣਾ ਉਹ ਮਨਜ਼ੂਰ ਹੈ ਪਹਿਲੀ ਗੱਲ ਤਾਂ ਇਹਨਾਂ ਦੇ ਆਰੋਪ ਜਿੰਨੇ ਆ ਉਹ ਨਿਰਾਧਾਰ ਨੇ ਔਰ ਦੂਸਰੀ ਤੁਹਾਡਾ ਕੋਈ ਹੈ ਸ਼ਖਸ ਜਿਹੜਾ ਇਸ ਨੂੰ ਰਿਕੋਗਨਾਈਜ਼ ਕਰਦਾ ਹੋਵੇ ਆਰਥਿਕ ਪਾਲਿਸੀ ਦੂਸਰੀ ਗੱਲ ਜਿਹੜਾ ਮੋਦੀ ਜੀ ਕਹਿੰਦੇ ਆ ਕਿ 5 ਟ੍ਰਿਲੀਅਨ ਦੀ ਇਕਨੋਮੀ ਬਣਾਉਣੀ ਆ ਤੇ ਉਹ ਕਿਤੇ ਇਦਾਂ ਹੀ ਤਾਂ ਨਹੀਂ ਬਣ ਜਾਣੀ ਜੇ ਦੇਸ਼ ਦੀ ਆਰਥਿਕਤਾ ਖਰਾਬ ਹੋਵੇ ਲੋਕਾਂ ਨੂੰ ਲੁੱਟ ਕੇ ਲੋਕਾਂ ਨੂੰ ਲੁੱਟ ਕੇ ਬਣ ਜੂਗੀ ਲਾ ਦੱਸੋ ਇਹਨਾਂ ਦੇ ਐਸੇ ਵਿਚਾਰ ਨੇ ਤੁਸੀਂ ਮੇਰੇ ਕੋਲ ਵਕਤ ਨਹੀਂ 5 ਟ੍ਰਿਲੀਅਨ ਤੇ ਡਿਬੇਟ ਖਤਮ ਹੋ ਰਹੀ ਹੈ ਦੇਸ਼ ਨੂੰ ਕੌਣ ਲੁੱਟ ਰਿਹਾ 5 ਟ੍ਰਿਲੀਅਨ ਤੇ ਡਿਬੇਟ ਖਤਮ ਹੋ ਰਹੀ ਹੈ ਜਿਹੜਾ ਹੰਗਰ ਇੰਡੈਕਸ ਆ ਉਹਦੇ ਵਿੱਚ ਦੇਸ਼ ਦੀ ਸਥਿਤੀ ਤੁਸੀਂ ਦੇਖ ਚੁੱਕੇ ਹੋ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ ਕਮਲ ਜੀ ਤੁਹਾਡਾ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਬਹੁਤ ਕੇਂਗਰਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਡਾਕਟਰ ਗਰਗ ਨੇ ਇੱਕ ਗੱਲ ਕਹੀ ਹੈ ਮੈਂ ਉਸ ਗੱਲ ਦੇ ਨਾਲ ਇਸ ਡਿਬੇਟ ਦਾ ਅੰਤ ਕਰਨਾ ਚਾਹੁੰਦਾ ਇਹ ਕਹਿੰਦੇ ਗੋਲ ਸ਼ਿਫਟ ਕਰਦੇ ਆ ਜਦੋਂ ਗੋਲ ਸ਼ਿਫਟ ਹੋ ਜਾਣ ਫਿਰ ਨਿਸ਼ਾਨਾ ਪਟਕ ਜਾਂਦਾ ਹੁੰਦਾ ਡੀ ਦੇ ਵਿੱਚ ਖੜੇ ਹੋ ਕੇ ਗੋਲ ਸ਼ਿਫਟ ਨਹੀਂ ਕੀਤਾ ਜਾਂਦਾ ਉਹਦੇ ਵਿੱਚ ਡਾਜ ਮਾਰ ਕੇ ਗੋਲ ਕੀਤਾ ਜਾਂਦਾ ਹੁਣ ਡਾਜ ਇਹਨਾਂ ਨੇ ਆਪਣੇ ਵਿਰੋਧੀਆਂ ਨੂੰ ਮਾਰਨੀ ਹੈ ਪਰ ਜੇ ਤੁਸੀਂ ਭਾਰਤੀਆਂ ਨੂੰ ਹੀ ਡਾਜ ਮਾਰੋਗੇ ਫਿਰ ਭਾਰਤ ਬੰਦ ਹੋਵੇਗਾ ਬਹੁਤ ਧੰਨਵਾਦ